ਸਲੋਕ ਮਹੱਲਾ ਤੀਜਾ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਜੇ ਸਤਿਗੁਰ ਪਾਵੈ ਸੋ ਮਨ ਲੈਨ ਸੇਈ ਕਰਮ ਕਰੇਨ ਜਾਏ ਪੁੱਛੋ ਸਿਮਰਤ ਸਾਸਤ ਬਿਆਸ ਸੁਕ ਨਾਰਦ ਬਚਨ ਸਭ ਸ੍ਰਿਸ਼ਟ ਕਰੇਨ ਸੱਚੈ ਲਾਏ ਸੱਚ ਲੱਗੇ ਸਦਾ ਸੱਚ ਸਮਾਲੇਨ ਨਾਨਕ ਆਏ ਸੇ ਪਰਵਾਨ ਪਏ ਜੇ ਸਗਲੇ ਕੁਲ ਤਾਰੇਨ ਮਹੱਲਾ ਤੀਜਾ ਗੁਰੂ ਜਿਨਾ ਕਾ ਅੰਦੁਲਾ ਸਿੱਖ ਪੀਅਨ ਦੇ ਕਰਮ ਕਰੇਨ ਓਏ ਭਾਣੇ ਚੱਲਣ ਆਪਣੇ ਨਿਤ ਝੂਠੋ ਝੂਠ ਬੋਲੇਨ ਕੂੜ ਕੁਸਤ ਕਮਾਮਦੇ ਪਰ ਨਿੰਦਾ ਸਦਾ ਕਰੇਨ ਓਏ ਆਪ ਡੁੱਬੇ ਪਰ ਨਿੰਦਕਾਂ ਸਗਲੇ ਕੁਲ ਡੋਬੇਨ ਨਾਨਕ ਜਿਤ ਓਏ ਲਾਏ ਤਿਤ ਲੱਗੇ ਓਏ ਬਪੜੇ ਕਿਆ ਕਰੇਨ ਪੌੜੀ ਸਭ ਨਦਰੀ ਅੰਦਰ ਰੱਖਦਾ ਜੇਤੀ ਸਿਸ਼ਟ ਸਭ ਕੀਤੀ ਇੱਕ ਕੂੜ ਕੁਸਤ ਲਾਇਨ ਮਨਮੁਖ ਵੀ ਗੁਤੀ ਗੁਰਮੁਖ ਸਦਾ ਧਿਆਈ ਹੈ ਅੰਦਰ ਹਰ ਪ੍ਰੀਤੀ ਜਿਨਕੋ ਪੋਤੈ ਪੁੰਨ ਹੈ ਤਿਨ ਵਾਤ ਸਪੀਤੀ ਨਾਨਕ ਨਾਮ ਧਿਆਈ ਹੈ ਸੱਚ ਸਿਫਤ ਸੁਨਾਈ ਸਲੋਕ ਮਹੱਲਾ ਪਹਿਲਾ ਸਤੀ ਪਾਪ ਕਰ ਸਤ ਕਮਾਹੇ ਗੁਰ ਦਿਖਿਆ ਕਰ ਦੇਵਣ ਜਾਹੇ ਇਸਤਰੀ ਪੁਰਖੈ ਖੱਟਿਆ ਪਾਓ ਭਾਵੈ ਆਵੋ ਪਾਵੈ ਜਾਓ ਸਾਸਤ ਬੇਦ ਨਾ ਮਾਨੈ ਕੋਏ ਆਪੋ ਆਪੈ ਪੂਜਾ ਹੋਏ ਕਾਜੀ ਹੋਏ ਕੈ ਬਹਿ ਨਿਆਏ ਫੇਰੇ ਤਸੱਬੀ ਕਰੇ ਖੁਦਾਏ ਵੱਡੀ ਲੈ ਕੇ ਹੱਕ ਗਵਾਏ ਜੇ ਕੋ ਪੁੱਛੈ ਤਾਂ ਪੜ ਸੁਣਾਏ ਤੁਰਕ ਮੰਤਰ ਕੰਨ ਹਿਰਦੈ ਸਮਾਹੇ ਲੋਕ ਮੁਹਾਵੈ ਚਾੜੀ ਖਾਹੇ ਚੌਕਾ ਦੇ ਕੈ ਸੁੱਚਾ ਹੋਏ ਐਸਾ ਹਿੰਦੂ ਵੇਖੋ ਕੋਏ ਜੋਗੀ ਗ੍ਰਹਿ ਜਟਾ ਵਿਭੂਤ ਆਗੈ ਪਾਛੈ ਰੋਵੈ ਪੂਤ ਜੋਗ ਨ ਪਾਇਆ ਜੁਗਤ ਗਵਾਈ ਕਿਤ ਕਾਰਨ ਸਿਰ ਛਾਈ ਪਾਈ ਨਾਨਕ ਕਲ ਕਾ ਇਹੋ ਪਰਵਾਨ ਆਪੇ ਆਖਣ ਆਪੇ ਜਾਣ ਮਹੱਲਾ ਪਹਿਲਾ ਹਿੰਦੂ ਕਹਿ ਕਰ ਹਿੰਦੂ ਆਵੈ ਸੂਤ ਜਨੇਊ ਪੜ ਗਲ ਪਾਵੈ ਸੂਤ ਪਾਏ ਕਰੇ ਬੁਰਿਆਈ ਨਾਤਾ ਧੋਤਾ ਥਾਏ ਨ ਪਾਈ ਮੁਸਲਮਾਨ ਕਰੇ ਵਡਿਆਈ ਵਿਣ ਗੁਰ ਪੀਰੈ ਕੋ ਥਾਏ ਨ ਪਾਈ ਰਾਹੋ ਦਸਾਏ ਉਥੈ ਕੋ ਜਾਏ ਕਰਨੀ ਬਾਜੋਂ ਪਿਸਤ ਨ ਪਾਏ ਜੋਗੀ ਕਹਿ ਕਰ ਜੁਗਤ ਦਸਾਈ ਤਿਤ ਕਾਰਨ ਕੰਨ ਮੁੰਦਰਾਂ ਪਾਈ ਮੁੰਦਰਾਂ ਪਾਏ ਫਿਰੈ ਸੰਸਾਰ ਜਿੱਥੈ ਕਿੱਥੈ ਸਿਰਜਣਹਾਰ ਜੇਤੇ ਜੀ ਤੇਤੇ ਵਾਟਾਊ ਚੀਰੀ ਆਈ ਟਿੱਲ ਨ ਕਾਊ ਇੱਥੈ ਜਾਣੈ ਸੋ ਜਾਏ ਸਿਆਣੈ ਹੋਰ ਫਕੜ ਹਿੰਦੂ ਮੁਸਲਮਾਨੈ ਸਭਨਾ ਕਾ ਦਰ ਲੇਖਾ ਹੋਏ ਕਰਨੀ ਬਾਜੋਂ ਤਰੈ ਨ ਕੋਏ ਸੱਚੋ ਸੱਚ ਵਖਾਣੈ ਕੋਏ ਨਾਨਕ ਅੱਗੇ ਪੁੱਛ ਨਾ ਹੋਏ ਪੌੜੀ ਹਰ ਕਾ ਮੰਦਰ ਆਖੀਐ ਕਾਇਆ ਕੋਟ ਗੜ ਅੰਦਰ ਲਾਲ ਜਵੇਹਰੀ ਗੁਰਮੁਖ ਹਰ ਨਾਮ ਪੜ ਹਰ ਕਾ ਮੰਦਰ ਸਰੀਰ ਅਤ ਸੋਹਣਾ ਹਰ ਹਰ ਨਾਮ ਦਿੜ ਮਨਮੁਖ ਆਪ ਖੁਆਇਨ ਮਾਇਆ ਮੋਹ ਨਿਤ ਕੜ ਸਭਨਾ ਸਾਹਿਬ ਏਕ ਹੈ ਪੂਰੇ ਭਾਗ ਪਾਇਆ ਜਾਈ ਸਲੋਕ ਮਹੱਲਾ ਪਹਿਲਾ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰੈ ਨਾ ਸਤ ਮੂੰਡ ਮੁੰਡਾਈ ਕੇਸੀ ਨਾ ਸਤ ਪੜਿਆ ਦੇਸ਼ ਫਿਰੈ ਨਾ ਸਤ ਰੁੱਖੀ ਬਿਰਖੀ ਪੱਥਰ ਆਪ ਤਛਾਵੈਂ ਦੁੱਖ ਸਹੈ ਨਾ ਸਤ ਹਸਤੀ ਬੱਧੇ ਸੰਗਲ ਨਾ ਸਤ ਗਾਈ ਕਾਉ ਚਰੈ ਜਿਸ ਹੱਥ ਸਿੱਧ ਦੇਵੈ ਜੇ ਸੋਈ ਜਿਸਨੋ ਦੇ ਤਿਸਿਆਏ ਮਿਲੈ ਨਾਨਕ ਤਾਂ ਕੋ ਮਿਲੈ ਵਡਾਈ ਜਿਸ ਕਟ ਪੀਤਰ ਸ਼ਬਦ ਰਵੈ ਸਭ ਕਟ ਮੇਰੇ ਹੋਂ ਸਭਨਾ ਅੰਦਰ ਜਿਸੈ ਖੁਆਈ ਤਿਸ ਕੌਣ ਕਹੈ ਜਿਸੈ ਦਿਖਾਲਾ ਵਾਟੜੀ ਤਿਸੈ ਪੁਲਾਵੈ ਕੌਣ ਜਿਸੈ ਪੁਲਾਈ ਪੰਧ ਸਿਰ ਤਿਸੈ ਦਿਖਾਵੈ ਕੌਣ ਮਹੱਲਾ ਪਹਿਲਾ ਸੋ ਗਿਰਹੀ ਜੋ ਨਿਗ੍ਰਹ ਕਰੈ ਜਪ ਤਪ ਸੰਜਮ ਭਿਖਿਆ ਕਰੈ ਪੁੰਨ ਦਾਨ ਕਾ ਕਰੇ ਸਰੀਰ ਸੋ ਗਿਰਹੀ ਗੰਗਾ ਕਾ ਨੀਰ ਬੋਲੈ ਈਸਰ ਸਤ ਸਰੂਪ ਪਰਮ ਤੰਤ ਮੈਂ ਰੇਖ ਨ ਰੂਪ ਮਹੱਲਾ ਪਹਿਲਾ
सो ओ तूती जो तू पै आप भिख्या भोजन करै संताप औ हड पटन मैं भिख्या करै सो ओ तूती सिपुर चढ़ै बोलै गोरख सत स्वरूप परम तंत मह रेख न रूप महला पहला सो उदासी जे पाले उदास अर्ध उर्द करे निरंजन वास चंद सूरज की पाए गंड तिस उदासी का पड़े न कंदा बोलै गोपी चंद सत स्वरूप परम तंत मैं रेख न रूप महला पहला सो पाखंडी जे काया पखाले काया की अगन ब्रह्म पर जाले सुपने बिंदना देई चरणा तिस पाखंडी जरा न मरना बोलै चरपट सत स्वरूप परम तंत मैं रेख न रूप महला पहला सो बैरागी जे उल्टे ब्रह्म गगन मंडल मैं रोपै थम एहनिस अंतर रह त्यान ते बैरागी सत समान बोलै भरथर सत स्वरूप परम तंत मैं रेख न रूप महला पहला क्यों मरै मंदा क्यों जीवै जुगत कन्न पड़ाए क्या खा जय भुगत आस्त नास्त एको नाओ कौन सवखर जित रह है आओ तू पछाव जे समकर सहै ता नानक आखै गुर को कहै छे वरतारी वरतै पूत ना संसारी ना ओतूता निरंकार जो रह समाए काहे पिख्या मंगण जाए पौड़ी हर मंदर सोई आखी है जिथों हर जाता मानस देह गुर बचनी पाया सब आत्म राम पछाता बाहर मूल ना खोजिया कर माहे बिदाता मन मुख हर मंदर की सार न जाननी तिनी जन्म गवाता समय एक वर्तदा गुर शब्दी पाया जाई सलोक महला तीजा मूर्ख होवै सो सुने मूर्ख का कहना मूर्ख के क्या लखण है क्या मूर्ख का करना मूर्ख ओहो जे मुगद है अहंकारे मरना एत कमाणे सदा दुख दुख ही मैं रहना अत प्यारा पवै खूहे केहो संजम करना गुरमुख होए सो करे विचार ओस अलिप्तो रहना हर नाम जपै आप उदरै ओस पिछे डुबदे पीतरना नानक जो तिस भावै सो करे जो दे सो सहना महला पहला नानक आखै रे मना सुनिए सिख सही लेखा रब मंगेसिया बैठा कड वही तलबा पौसन आकिया बाकी जिना रही अजराइल फरेस्ता होसी आए ताई आवन जान न सुजई पीड़ी गली फही कूड़ निकुटे नानका ओड़क सच रही पौड़ी हर का सब शरीर है हर रब रहिया सब आपै हर की कीमत ना पवै किश कहण न जापै गुर प्रसादी सालाही है हर भगती रापै सब मन तन हरिया होया अहंकार गवापै सब किच हर का खेल है गुरमुख किसै बुझाई सलोक महला पहला सहंसर दान दे इंद्र रुआया परसराम रोवै कर आया अजय सो रोवै पिख्या खाए ऐसी दरगै मिलै सजाए रोवै राम निकाला पया सीता लखमण विछुड़ गया रोवै दह सिर लंक गवाए जिन सीता आंदी डोरू वाए रोवै पांडव भय मजूरा जिनकै स्वामी रहत हदूरा रोवै जनमेजा खोए गया एकी कारण पापी पया रोवै शेख मसाय कपीरा अंत काल मत लागै पीड़ा रोवै राजे कन पड़ाए कर कर मंगै पिख्या जाए रोवै किरपन संचह तन जाए पंडित रोवै ज्ञान गवाए बाली रोवै नाहे पतार नानक दुखिया सब संसार मन्ने नाओ सोई जिन जाए औरी कर्म ना लेखै लाए महला दूजा जप तप सब किछ मन्ने अवर कारा सब बाद नानक मन्या मनिए बुझिए गुर प्रसाद पौड़ी
ਤਾਇਆ ਹੰਸ ਧੁਰ ਮੇਲ ਕਰਤੈ ਲਿਖ ਪਾਇਆ ਸਭ ਮੈਂ ਗੁਪਤ ਵਰਤਦਾ ਗੁਰਮੁਖ ਪ੍ਰਗਟਾਇਆ ਗੁਣ ਗਾਵੈ ਗੁਣ ਉਚਰੈ ਗੁਣ ਮਾਹੇ ਸਮਾਇਆ ਸੱਚੀ ਬਾਣੀ ਸੱਚ ਹੈ ਸੱਚ ਮੇਲ ਮਿਲਾਇਆ ਸਭ ਕਿਛੁ ਆਪੇ ਆਪ ਹੈ ਆਪੇ ਦੇ ਵਡਿਆਈ ਸਲੋਕ ਮਹੱਲਾ ਦੂਜਾ ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ ਰਤਨਾ ਸਾਰ ਨ ਜਾਣਈ ਆਵੈ ਆਪ ਲਖਾਏ ਮਹੱਲਾ ਦੂਜਾ ਰਤਨਾ ਕੇਰੀ ਗੁਥਲੀ ਰਤਨੀ ਖੋਲੀ ਆਏ ਵੱਖਰ ਤੈ ਬਣ ਜਾ ਰਿਆ ਦੂਹਾਂ ਰਹੀ ਸਮਾਏ ਜਿਨ ਗੁਣ ਪੱਲੈ ਨਾਨਕਾ ਮਾਣਕ ਬਣ ਜੈਸੇ ਰਤਨਾ ਸਾਰ ਨ ਜਾਣਨੀ ਅੰਧੇ ਵਤ ਹੈ ਲੋਏ ਪੌੜੀ ਨੌ ਦਰਵਾਜੇ ਕਾਇਆ ਕੋਟ ਹੈ ਦਸਵੇਂ ਗੁਪਤ ਰਖੀਜੈ ਬਜਰ ਕਪਾਟ ਨ ਖੁੱਲਨੀ ਗੁਰ ਸ਼ਬਦ ਖੁਲੀਜੈ ਅਨਹਦ ਵਾਜੇ ਤੁਨ ਵੱਜਦੇ ਗੁਰ ਸ਼ਬਦ ਸੁਣੀਜੈ ਤਿਤ ਕਟ ਅੰਤਰ ਚਾਨਣਾ ਕਰ ਭਗਤ ਮਲੀਜੈ ਸਭ ਮੈਂ ਏਕ ਵਰਤਦਾ ਜਿਨ ਆਪੇ ਰਚਨ ਰਚਾਈ ਸਲੋਕ ਮਹੱਲਾ ਦੂਜਾ ਅੰਧੇ ਕਹਿ ਰਾਹੇ ਦੱਸਿਆ ਅੰਧਾ ਹੋਏ ਸੋ ਜਾਏ ਹੋਏ ਸੁਜਾਖਾ ਨਾਨਕਾ ਸੋ ਕਿਉਂ ਉੱਜੜ ਪਾਏ ਅੰਧੇ ਇਹ ਨ ਆਖੀਅਨ ਜਿਨ ਮੁਖ ਲੋਇਣ ਨਾਹੇ ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹੇ ਮਹੱਲਾ ਦੂਜਾ ਸਾਹਿਬ ਅੰਧਾ ਜੋ ਕੀਆ ਕਰੇ ਸੁਜਾਖਾ ਹੋਏ ਜਿਹਾ ਜਾਣੈ ਤੇ ਹੋ ਵਰਤੈ ਜੇ ਸੋ ਆਖੈ ਕੋਏ ਜਿੱਥੈ ਸੋ ਵਸਤ ਨਾ ਜਾ ਪਈ ਆਪੇ ਵਰਤੋ ਜਾਣ ਨਾਨਕ ਗਾਹਕ ਕਿਉਂ ਲਏ ਸਕੈ ਨ ਵਸਤ ਪਛਾਣ ਮਹੱਲਾ ਦੂਜਾ ਸੋ ਕਿਉਂ ਅੰਧਾ ਆਖੀਐ ਜੇ ਹੁਕਮੋ ਅੰਧਾ ਹੋਏ ਨਾਨਕ ਹੁਕਮ ਨ ਬੁੱਝਈ ਅੰਧਾ ਕਹੀਐ ਸੋਏ ਪੌੜੀ ਕਾਇਆ ਅੰਦਰ ਗੜ ਕੋਟ ਹੈ ਸਭ ਦਿਸੰਤਰ ਦੇਸਾ ਆਪੇ ਤਾੜੀ ਲਾਈਅਨ ਸਭ ਮੈਂ ਪਰਵੇਸਾ ਆਪੇ ਸ੍ਰਿਸ਼ਟ ਸਾਜੀਅਨ ਆਪ ਗੁਪਤ ਰਖੇਸਾ ਗੁਰ ਸੇਵਾ ਤੇ ਜਾਣਿਆ ਸੱਚ ਪ੍ਰਗਟੀਐਸਾ ਸਭ ਕਿਛ ਸੱਚੋ ਸੱਚ ਹੈ ਗੁਰ ਸੋਜੀ ਪਾਈ ਸਲੋਕ ਮਹੱਲਾ ਪਹਿਲਾ ਸਾਵਣ ਰਾਤ ਆਹਾੜ ਦੇਹੋ ਕਾਮ ਕ੍ਰੋਧ ਦੁਖੇਤਾ ਲੱਭ ਵਤਰ ਦਰੋਗ ਬੀਓ ਹਾਲੀ ਰਾਹਕ ਹੇਤਾ ਹਲ ਵਿਚਾਰ ਵਿਕਾਰ ਮਨ ਹੁਕਮੀ ਖੱਟੇ ਖਾਏ ਨਾਨਕ ਲਿਖੈ ਮੰਗਿਆ ਆਉਤ ਜਣੇਂਦਾ ਜਾਏ ਮਹੱਲਾ ਪਹਿਲਾ ਭਉ ਭੁਏ ਪਵਿੱਤ ਪਾਣੀ ਸਤ ਸੰਤੋਖ ਬਲੇਦ ਹਲ ਹਲੇਮੀ ਹਾਲੀ ਚਿੱਤ ਚੇਤਾ ਵਤਰ ਵਖਤ ਸੰਜੋਗਾ ਨਾਉ ਬੀਜ ਬਖਸ਼ੀਸ਼ ਬੋਹਲ ਦੁਨੀਆ ਸਗਲ ਦਰੋਗ ਨਾਨਕ ਨਦਰੀ ਕਰਮ ਹੋਏ ਜਾਵੈ ਸਗਲ ਵਿਜੋਗ ਪੌੜੀ ਮਨਮੁਖ ਮੋਹ ਗੁਬਾਰ ਹੈ ਦੂਜੈ ਪਾਏ ਬੋਲੈ ਦੂਜੈ ਪਾਏ ਸਦਾ ਦੁੱਖ ਹੈ ਨਿਤ ਨੀਰ ਵਿਰੋਲੈ ਗੁਰਮੁਖ ਨਾਮ ਤੇ ਆਈਐ ਮਤ ਤਤ ਕਡੋਲੈ ਅੰਤਰ ਪ੍ਰਗਾਸ ਕਟ ਚਾਨਣਾ ਹਰ ਲੱਦਾ ਟੋਲੈ ਆਪੇ ਪਰਮ ਭੁਲਾਏਂਦਾ ਕਿਛ ਕਹਿਣ ਨਾ ਜਾਈ ਸਲੋਕ ਮਹੱਲਾ ਦੂਜਾ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ ਜਲ ਮੈਂ ਜੰਤੂ ਪਾਇਨ ਤਿਨਾ ਪੈ ਰੋਜੀ ਦੇ ਉਥੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ ਜੀਆਂ ਕਾ ਆਹਾਰ ਜੀਓ ਖਾਣਾ ਇਹੋ ਕਰੇ ਵਿੱਚ ਉਪਾਏ ਸਾਇਰਾ ਤਿਨਾ ਪੈ ਸਾਰ ਕਰੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ ਮਹੱਲਾ ਪਹਿਲਾ ਨਾਨਕ ਇਹੋ ਜੀਓ ਮਛੁਲੀ ਝੀਵਰ ਤ੍ਰਿਸ਼ਨਾ ਕਾਲ ਮਨੁਆ ਅੰਧ ਨ ਚੇਤਾਈ ਪੜੈ ਚਿੰਤਾ ਜਾਲ ਨਾਨਕ ਚਿਤ ਅਚੇਤ ਹੈ ਚਿੰਤਾ ਬੱਧਾ ਜਾਏ ਨਦਰ ਕਰੇ ਜੇ ਆਪਣੀ ਤਾਂ ਆਪੇ ਲਏ ਮਿਲਾਏ ਪੌੜੀ ਸੇ ਜਨ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ ਗੁਰਮੁਖ ਸੱਚਾ ਮਨ ਵਸੈ ਸੱਚ ਸੌਦਾ ਕੀਤਾ ਸਭ ਕਿਛ ਕਰ ਹੀ ਮਾਏ ਹੈ ਵਡਭਾਗੀ ਲੀਤਾ ਅੰਤਰ ਤ੍ਰਿਸ਼ਨਾ ਮਰ ਗਈ ਹਰ ਗੁਣ ਗਾਵੀਤਾ ਆਪੇ ਮੇਲ ਮਿਲਾਇਨ ਆਪੇ ਦੇ ਬੁਝਾਈ ਸਲੋਕ ਮਹੱਲਾ ਪਹਿਲਾ ਵੇਲ ਪਿਆਇਆ ਕੱਤ ਬੁਣਾਇਆ ਕੱਟ ਕੁੱਟ ਕਰ ਖੁੰਭ ਚੜਾਇਆ ਲੋਹਾ ਵੱਡੇ ਦਰਜੀ ਪਾੜੇ ਸੂਈ ਤਾਗਾ ਸੀਵੈ ਇਉਂ ਪਤ ਪਾਟੀ ਸਿਫਤੀ ਸੀਪੈ ਨਾਨਕ ਜੀਵਤ ਜੀਵੈ ਹੋਏ ਪੁਰਾਣਾ ਕੱਪੜ ਪਾਟੈ ਸੂਈ ਤਾਗਾ ਗੰਡੈ
ਮਹੋਂ ਪੱਖ ਕਿਹੋ ਚੱਲੈ ਨਾਹੀ, ਘੜੀ ਮੋਹਤ ਕਿਛ ਹੰਡੈ, ਸੱਚ ਪੁਰਾਣਾ ਹੋਵੈ ਨਾਹੀ, ਸੀਤਾ ਕਦੇ ਨਾ ਪਾਟੈ। ਨਾਨਕ ਸਾਹਿਬ ਸੱਚੋ ਸੱਚਾ, ਤਿਚਰ ਜਾਪੀ ਜਾਪੈ ਮਹੱਲਾ ਪਹਿਲਾ। ਸੱਚ ਕੀ ਕਾਤੀ ਸੱਚ ਸਭ ਸਾਰ, ਕਾੜਤ ਤਿਸ ਕੀ ਅਪਰਿਆ ਪਾਰ। ਸ਼ਬਦੇ ਸਾਣ ਰਖਾਈ ਲਾਏ, ਗੁਣ ਕੀ ਥੇ ਕੈ ਵਿੱਚ ਸਮਾਏ। ਤਿਸ ਦਾ ਕੁੱਠਾ ਹੋਵੈ ਸ਼ੇਖ, ਲੋਹੂ ਲੱਭ ਨਿਖਤਾ ਵੇਖ। ਹੋਏ ਹਲਾਲ ਲੱਗੈ ਹੱਕ ਜਾਏ, ਨਾਨਕ ਦਰ ਦੀ ਦਰ ਸਮਾਏ ਮਹੱਲਾ ਪਹਿਲਾ। ਕਮਰ ਕਟਾਰਾ ਬੰਕੁੜਾ, ਬੰਕੇ ਕਾ ਸਵਾਰ, ਗਰਬ ਨ ਕੀਜੈ ਨਾਨਕਾ, ਮੱਥ ਸਿਰ ਆਵੈ ਭਾਰ ਪੌੜੀ। ਸੋ ਸਤ ਸੰਗਤ ਸ਼ਬਦ ਮਿਲੈ, ਜੋ ਗੁਰਮੁਖ ਚੱਲੈ, ਸੱਚ ਧਿਆਇਨ ਸੇ ਸੱਚੇ, ਜਿਨ ਹਰ ਖਰਚ ਤਨ ਪੱਲੈ। ਭਗਤ ਸੋਹਨ ਗੁਣ ਗਾਵੰਦੇ, ਗੁਰਮਤ ਅਚੱਲੈ, ਰਤਨ ਵਿਚਾਰ ਮਨ ਵਸਿਆ, ਗੁਰ ਕੈ ਸ਼ਬਦ ਪਲੈ। ਆਪੇ ਮੇਲ ਮਿਲਾਇੰਦਾ, ਆਪੇ ਦੇ ਵਡਿਆਈ, ਸਲੋਕ ਮਹੱਲਾ ਤੀਜਾ। ਆਸਾ ਅੰਦਰ ਸਭ ਕੋ, ਕੋਈ ਨਿਰਾਸਾ ਹੋਏ, ਨਾਨਕ ਜੋ ਮਰ ਜੀਵਿਆ, ਸਹਿਲਾ ਆਇਆ ਸੋਏ ਮਹੱਲਾ ਤੀਜਾ। ਨਾ ਕਿਛ ਆਸਾ ਹੱਥ ਹੈ, ਕਿਉ ਨਿਰਾਸਾ ਹੋਏ, ਕਿਆ ਕਰੇ ਇਹ ਬਪੜੀ, ਜਾਂ ਪੋਲਾਏ ਸੋਏ ਪੌੜੀ। ਤ੍ਰਿਗ ਜੀਵਨ ਸੰਸਾਰ, ਸੱਚੇ ਨਾਮ ਬਿਨ ਪ੍ਰਭ ਦਾਤਾ ਦਾਤਾਰ, ਨਿਸ਼ਚਲ ਇਹੋ ਧਨ, ਸਾਸ ਸਾਸ ਯਾਰਾ ਦੇ ਨਿਰਮਲ ਸੋਏ ਜਨ। ਅੰਤਰ ਜਾਮੀ ਅਗੰਮ, ਰਸਨਾ ਏਕ ਪਨ, ਰਵ ਰਹਿਆ ਸਰਬਤ, ਨਾਨਕ ਬਲ ਜਾਈ ਸਲੋਕ ਮਹੱਲਾ ਪਹਿਲਾ। ਸਰਵਰ ਹੰਸ ਤੁਰੇ ਹੀ ਮੇਲਾ, ਖਸਮੈ ਵੈਪਾਣਾ, ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਬਗੁਲਾ ਕਾਗ ਨ ਰਹੀ ਸਰਵਰ, ਜੇ ਹੋਵੈ ਅਤ ਸਿਆਣਾ, ਉਹਨਾਂ ਰਿਜਕ ਨ ਪਇਓ ਉਥੈ, ਉਹਨਾਂ ਹੋਰੋ ਖਾਣਾ। ਸੱਚ ਕਮਾਣੈ ਸੱਚੋ ਪਾਈਐ, ਕੂੜੈ ਕੂੜਾ ਮਾਣਾ, ਨਾਨਕ ਤਿੰਨ ਕਉ ਸਤਿਗੁਰ ਮਿਲਿਆ, ਜਿਨ੍ਹਾਂ ਤੁਰੇ ਪਿਆ ਪਰਵਾਣਾ ਮਹੱਲਾ ਪਹਿਲਾ। ਸਾਹਿਬ ਮੇਰਾ ਉਜਲਾ, ਜੇ ਕੋ ਚਿੱਤ ਕਰੇ, ਨਾਨਕ ਸੋਈ ਸੇਵੀਐ, ਸਦਾ ਸਦਾ ਜੋ ਦੇ। ਨਾਨਕ ਸੋਈ ਸੇਵੀਐ, ਜਿਤ ਸੇਵਿਐ ਦੁਖ ਜਾਏ, ਅਵਗੁਣ ਵੰਯਣ ਗੁਣ ਰਵੈ, ਮਨ ਸੁਖ ਵਸੈ ਆਏ ਪੌੜੀ। ਆਪੇ ਆਪ ਵਰਤਦਾ, ਆਪ ਤਾੜੀ ਲਾਈਅਨ, ਆਪੇ ਹੀ ਉਪਦੇਸਦਾ, ਗੁਰਮੁਖ ਪਤੀ ਆਈਅਨ। ਇੱਕ ਆਪੇ ਉੱਜੜ ਪਾਇਨ, ਇੱਕ ਭਗਤੀ ਲਾਇਨ, ਜਿਸ ਆਪ ਬੁਝਾਏ ਸੋ ਬੁਝਸੀ, ਆਪੇ ਨਾਏ ਲਾਈਅਨ। ਨਾਨਕ ਨਾਮ ਤੇ ਆਈਐ ਸੱਚੀ ਵਡਿਆਈ ਸੁਧ, ਰਾਮ ਕਲੀ ਕੀ ਵਾਰ ਮਹੱਲਾ ਪੰਜਵਾਂ। ਇੱਕ ਓ ਅੰਕਾਰ ਸਤਿਗੁਰ ਪ੍ਰਸਾਦ, ਸਲੋਕ ਮਹੱਲਾ ਪੰਜਵਾਂ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ, ਵਿਛੁੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਬਸੀਠ। ਹਰ ਨਾਮ ਮੰਤਰ ਦੜਾਇੰਦਾ, ਕੱਟੇ ਹੋ ਮੈਂ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਤੁਰੇ ਪਿਆ ਸੰਜੋਗ ਮਹੱਲਾ ਪੰਜਵਾਂ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਦ, ਗੁਰਪੂਰੇ ਦੇ ਖਾਲਿਆ ਬਿਨ ਨਾਮੈ ਸਭ ਬਾਦ, ਸਾਕਤ ਦੁਰਜਨ ਪਰਮਿਆ, ਜੋ ਲੱਗੇ ਦੂਜੈ ਸਾਧ। ਜਨ ਨਾਨਕ ਹਰ ਪ੍ਰਭੁਜਿਆ, ਗੁਰ ਸਤਿਗੁਰ ਕੈ ਪ੍ਰਸਾਦ ਪੌੜੀ। ਥੱਟਣ ਹਾਰੈ ਥਾਟ, ਆਪੇ ਹੀ ਥੱਟਿਆ, ਆਪੇ ਪੂਰਾ ਸਾਹੋ, ਆਪੇ ਹੀ ਖੱਟਿਆ, ਆਪੇ ਕਰ ਪਾਸਾਰ, ਆਪੇ ਰੰਗ ਰੱਟਿਆ, ਕੁਦਰਤ ਕੀਮ ਨ ਪਾਇਆ, ਲੱਖ ਬ੍ਰਹਿਮਟਿਆ, ਅਗੰਮ ਅਥਾਹ ਬੇਅੰਤ ਪਰੈ ਪਰਟਿਆ, ਆਪੇ ਵੱਡ ਪਾਤਸ਼ਾਹੋ, ਆਪ ਵਜੀ ਰੱਟਿਆ, ਕੋਈ ਨ ਜਾਣੈ ਕੀਮ ਕੇਵੜ ਮਟਿਆ। ਸੱਚਾ ਸਾਹਿਬ ਆਪ ਗੁਰਮੁਖ ਪ੍ਰਗਟਿਆ, ਸਲੋਕ ਮਹੱਲਾ ਪੰਜਵਾਂ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੋ ਦਿਖਾਲ, ਹਉ ਤਿਸ ਦੇਵਾਂ ਮਨ ਆਪਣਾ, ਨਿਤ ਹਿਰਦੈ ਰਖਾਂ ਸਮਾਲ। ਇਕਸ ਸਤਿਗੁਰ ਬਾਹਰਾ, ਤ੍ਰਿਗ ਜੀਵਨ ਸੰਸਾਰ, ਜਨ ਨਾਨਕ ਸਤਿਗੁਰ ਤਿਨਾ ਮਿਲਾਇਓ ਨਾ, ਜਿਨ ਸਦਹੀ ਵਰਤੈ ਨਾਲ ਮਹੱਲਾ ਪੰਜਵਾਂ। ਮੇਰੇ ਅੰਤਰ ਲੋਚਾ ਮਿਲਨ ਕੀ, ਕਿਉਂ ਪਾਵਾਂ ਪ੍ਰਭ ਤੋਹੇ, ਕੋਈ ਐਸਾ ਸੱਜਣ ਲੋੜ ਲਹੋ, ਜੋ ਮੇਲੇ ਪ੍ਰੀਤਮ ਮੋਹੇ।
ਗੁਰਪੂਰੈ ਮੇਲਾਇਆ ਜਤ ਦੇਖਾਂ ਤਤ ਸੋਏ ਜਨ ਨਾਨਕ ਸੋ ਪ੍ਰਭ ਸੇਵਿਆ ਤਿਸ ਜੇਵੜ ਅਵਰ ਨ ਕੋਏ ਪੌੜੀ ਦੇਵਨ ਹਾਰ ਦਾ ਤਾਰ ਕਿਤ ਮੁਖਸਾ ਲਾਹੀ ਹੈ ਜਿਸ ਰੱਖੈ ਕਿਰਪਾ ਧਾਰ ਰਿਜਕ ਸਮਾਹੀ ਹੈ ਕੋਈ ਨਾ ਕਿਸ ਹੀ ਵਸ ਸਭਨਾ ਇੱਕ ਧਾਰ ਪਾਲੇ ਬਾਲਕ ਵਾਗ ਦੇ ਕੈ ਆਪ ਕਰ ਕਰਦਾ ਆਨੰਦ ਬਿਨੋਦ ਕਿਛੂ ਨਾ ਜਾਣੀਐ ਸਰਬ ਤਾਰ ਸਮਰੱਥ ਹਉ ਤਿਸ ਕੁਰਬਾਣੀਐ ਗਾਈਐ ਰਾਤ ਦਿਨੰਤ ਗਾਵਣ ਜੋਗਿਆ ਜੋ ਗੁਰ ਕੀ ਪੈਰੀ ਪਾਹੇ ਤਿਨੀ ਹਰ ਰਸ ਭੋਗਿਆ ਸਲੋਕ ਮਹੱਲਾ ਪੰਜਵਾਂ ਭੀੜੋਂ ਮੋਹ ਕਲਾਈ ਕੀਤੀਆਂ ਨਾ ਸਭ ਰੱਖੇ ਕੁਟੰਬੈ ਨਾਲ ਕਾਰਜ ਆਪ ਸਵਾਰਿਅਨ ਸੋ ਪ੍ਰਭ ਸਦਾ ਸੰਭਾਲ ਪ੍ਰਭ ਮਾਤ ਪਿਤਾ ਕੰਠ ਲਾਇੰਦਾ ਲੋੜੇ ਬਾਲਕ ਪਾਲ ਦਇਆਲ ਹੋਏ ਸਭ ਜੀ ਅਜੰਤਰ ਹਰ ਨਾਨਕ ਨਦਰ ਨਿਹਾਲ ਮਹੱਲਾ ਪੰਜਵਾਂ ਬਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖਾ ਗੁਰ ਵਣ ਤਿਣ ਹਰਿਆ ਕੀਤਿਆ ਨਾਨਕ ਕਿਆ ਮਨੁੱਖ ਪੌੜੀ ਸੋ ਐਸਾ ਦਾ ਤਾਰ ਮਨੋ ਨਾ ਵੀਸਰੈ ਘੜੀ ਨਾ ਮੋਹਤ ਚਸਾ ਤਿਸ ਬਿਨ ਨਾ ਸਰੈ ਅੰਤਰ ਬਾਹਰ ਸੰਗ ਕਿਆ ਕੋ ਲੁਕ ਕਰੈ ਜਿਸ ਪਦ ਰੱਖੈ ਆਪ ਸੋ ਭਵਜਲ ਤਰੈ ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ ਸੋ ਪੂਰਾ ਪ੍ਰਧਾਨ ਜਿਸਨੋ ਬਲ ਤਰੈ ਜਿਸੈ ਜਰਾਏ ਆਪ ਸੋਈ ਅਜਰ ਜਰੈ ਤਿਸ ਹੀ ਮਿਲਿਆ ਸੱਚ ਮੰਤਰ ਗੁਰ ਮਨ ਤਰੈ ਸਲੋਕ ਮਹੱਲਾ ਪੰਜਵਾਂ ਧਨ ਸੋ ਰਾਗ ਸੁਰੰਗੜੇ ਅਲਾਪਤ ਸਭ ਤਿਖ ਜਾਏ ਧਨ ਸੋ ਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਉ ਜਿਨੀ ਇੱਕ ਮਨ ਇੱਕ ਅਰਾਧਿਆ ਤਿਨ ਸਦਬਲਿਹਾਰੈ ਜਾਉ ਤਿਨ ਕੀ ਤੂੜ ਹਮ ਬਾਂਚਦੇ ਕਰਮੀ ਪੱਲੈ ਪਾਏ ਜੋ ਰੱਤੇ ਰੰਗ ਗੋਬਿੰਦ ਕੈ ਹਉ ਤਿਨ ਬਲਿਹਾਰੈ ਜਾਉ ਆਖਾ ਬਿਰਥਾ ਜੀ ਕੀ ਹਰ ਸੱਜਣ ਮੇਲੋ ਰਾਏ ਗੁਰਪੂਰੈ ਮੇਲਾਇਆ ਜਨਮ ਮਰਨ ਦੁਖ ਜਾਏ ਜਨ ਨਾਨਕ ਪਾਇਆ ਗਮ ਰੂਪ ਅੰਤ ਨ ਕਾਹੂ ਜਾਏ ਮਹੱਲਾ ਪੰਜਵਾਂ ਧਨ ਸੋ ਵੇਲਾ ਘੜੀ ਤਨ ਧਨ ਮੂਰਤ ਪਲਸਾਰ ਧਨ ਸੋ ਦਿਨ ਸ ਸੰਜੋਗੜਾ ਜਿਤ ਡਿੱਠਾ ਗੁਰਦਰਸਾਰ ਮਨ ਕੀਆਂ ਇੱਛਾ ਪੂਰੀਆਂ ਹਰ ਪਾਇਆ ਗਮ ਅਪਾਰ ਹਉ ਮੈਂ ਤੁੱਟਾ ਮੋਹੜਾ ਇੱਕ ਸੱਚ ਨਾਮ ਆਧਾਰ ਜਨ ਨਾਨਕ ਲੱਗਾ ਸੇਵ ਹਰ ਉਦਰਿਆ ਸਗਲ ਸੰਸਾਰ ਪੌੜੀ ਸਿਫਤ ਸਲਾਹਣ ਭਗਤ ਵਿਰਲੇ ਦਿੱਤੀਅਨ ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲਿੱਤੀਅਨ ਜਿਸਨੋਂ ਲੱਗਾ ਰੰਗ ਸੇ ਰੰਗ ਰੱਤਿਆ ਉਹਨਾਂ ਇੱਕੋ ਨਾਮ ਆਧਾਰ ਇੱਕਾ ਉਨ ਭਤਿਆ ਉਹਨਾਂ ਪਿੱਛੇ ਜੱਗ ਭੁੰਚੈ ਪੋਗਾਈ ਉਹਨਾਂ ਪਿਆਰਾ ਰੱਬ ਉਹਨਾਂ ਹਾਂ ਜੋਗਾਈ ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ ਹਉਂ ਬਲਿਹਾਰੀ ਤਿੰਨ ਜੇ ਖਸਮੈ ਭਾਣਿਆ ਸਲੋਕ ਮਹੱਲਾ ਪੰਜਵਾਂ ਹਰ ਇੱਕ ਸਹਿ ਨਾਲ ਮੈਂ ਦੋਸਤੀ ਹਰ ਇੱਕ ਸਹਿ ਨਾਲ ਮੈਂ ਰੰਗ ਹਰ ਇੱਕੋ ਮੇਰਾ ਸੱਜਣੋ ਹਰ ਇੱਕ ਸਹਿ ਨਾਲ ਮੈਂ ਸੰਗ ਹਰ ਇੱਕ ਸਹਿ ਨਾਲ ਮੈਂ ਗੋਸ਼ਟੇ ਮੂੰਹ ਮੈਲਾ ਕਰੈ ਨਾ ਭੰਗ ਜਾਣੈ ਬਿਰਥਾ ਜੀ ਕੀ ਕਦੇ ਨਾ ਮੋੜੈ ਰੰਗ ਹਰ ਇੱਕੋ ਮੇਰਾ ਮਸਲਤੀ ਭੰਨਣ ਕੜਨ ਸਮਰੱਥ ਹਰ ਇੱਕੋ ਮੇਰਾ ਦਾਤਾਰ ਹੈ ਸਿਰ ਦਾਤਿਆ ਜਗ ਹੱਥ ਹਰ ਇੱਕ ਸਹਿ ਦੀ ਮੈਂ ਟੇਕ ਹੈ ਜੋ ਸਿਰ ਸਭਨਾ ਸਮਰੱਥ ਸਤਿਗੁਰ ਸੰਤ ਮਿਲਾਇਆ ਮਸਤਕ ਧਰ ਕੈ ਹੱਥ ਵੱਡਾ ਸਾਹਿਬ ਗੁਰੂ ਮਿਲਾਇਆ ਜਿਨ ਤਾਰਿਆ ਸਗਲ ਜਗਤ ਮਨ ਕੀਆਂ ਇੱਛਾ ਪੂਰੀਆਂ ਪਾਇਆ ਤੁਰ ਸੰਜੋਗ ਨਾਨਕ ਪਾਇਆ ਸੱਚ ਨਾਮ ਸਦ ਹੀ ਭੋਗੇ ਭੋਗ ਮਹੱਲਾ ਪੰਜਵਾਂ ਮਨਮੁੱਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ ਜਿਚਰ ਪੈਨਨ ਖਾਵਨੇ ਤਿਚਰ ਰੱਖਣ ਗੰਡ ਜਿਤ ਦਿਨ ਕਿਛ ਨਾ ਹੋਵਾਈ ਤਿਤ ਦਿਨ ਬੋਲਣ ਗੰਦ
ਜੀ ਕੀ ਸਾਰ ਨ ਜਾਣਨੀ ਮਨ ਮੁਖ ਅਗਿਆਨੀ ਆਂਦਾ ਕੂੜਾ ਗੰਡ ਨ ਚੱਲਾਈ ਚਿੱਕੜ ਪੱਥਰ ਬੰਦ ਅੰਧੇ ਆਪ ਨ ਜਾਣਨੀ ਫੱਕੜ ਪਿਟਣ ਧੰਦ ਝੂਠੈ ਮੋਹੇ ਲਪਟਾਇਆ ਹਾਂ ਹਾਂ ਕਰਤ ਬਿਹੰਦ ਕਿਰਪਾ ਕਰੇ ਜਿਸੇ ਆਪਣੀ ਤੁਰ ਪੂਰਾ ਕਰਮ ਕਰੇ ਜਨ ਨਾਨਕ ਸੇ ਜਨ ਉਬਰੇ ਜੋ ਸਤਿਗੁਰ ਸ਼ਰਨ ਪਰੇ ਪੌੜੀ ਜੋ ਰੱਤੇ ਦੀਦਾਰ ਸਹੀ ਸੱਚ ਹਾਕ ਜਿੰਨੀ ਜਾਤਾ ਖਸਮ ਕਿਉਂ ਲੱਭੈ ਤਿਨਾ ਖਾਕ ਮਨ ਮੈਲਾ ਵੇਕਾਰ ਹੋਵੇ ਸੰਗ ਪਾਕ ਦਿਸੈ ਸੱਚਾ ਮਹੱਲਾ ਖੁੱਲੈ ਭਰਮ ਤਾਕ ਜਿਸੈ ਦਿਖਾਲੇ ਮਹੱਲਾ ਤਿਸ ਨਾ ਮਿਲੈ ਧਾਕ ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ ਨੌ ਨਿਧ ਨਾਮ ਨਿਦਾਨ ਗੁਰ ਕੈ ਸ਼ਬਦ ਲਾਗ ਤਿਸੈ ਮਿਲੈ ਸੰਤ ਖਾਕ ਮਸਤਕ ਜਿਸੈ ਪਾਗ ਸਾ ਲੋਕ ਮਹੱਲਾ ਪੰਜਵਾਂ ਹਰਨਾਕੀ ਕੂ ਸੱਚ ਵੈਣ ਸੁਣਾਈ ਜੋ ਤੋ ਕਰੇ ਉਦਾਰਣ ਸੁੰਦਰ ਬਚਨ ਤੁਮ ਸੁਣੋ ਸ਼ਬੀਲੀ ਪਿਰ ਤੈਂਡਾ ਮਨ ਸਾਧਾਰਣ ਦੁਰਜਨ ਸੇਤੀ ਨਿਹੋ ਰਚਾਇਓ ਦਸ ਵਿਖਾ ਮੈਂ ਕਾਰਣ ਊਣੀ ਨਾਹੀ ਝੂਣੀ ਨਾਹੀ ਨਾਹੀ ਕਿਸੈ ਵਿਹੂਣੀ ਪਿਰ ਸ਼ੈਲ ਛਬੀਲਾ ਛੱਡ ਗਵਾਇਓ ਦੁਰਮਤ ਕਰਮ ਵਿਹੂਣੀ ਨਾਹੋਂ ਭੁੱਲੀ ਨਾਹੋਂ ਚੁੱਕੀ ਨਾ ਮੈਂ ਨਾਹੀ ਦੋਸਾ ਜਿਤ ਹੋਂ ਲਾਈ ਤਿਤ ਹੋਂ ਲੱਗੀ ਤੂੰ ਸੁਣ ਸੱਚ ਸੰਦੇਸਾ ਸਾਈ ਸੁਹਾਗਣ ਸਾਈ ਪਾਗਣ ਜੈ ਪਿਰ ਕਿਰਪਾ ਤਾਰੀ ਪਿਰ ਔਗਣ ਤਿਸਕੇ ਸਭ ਗਵਾਏ ਗਲ ਸੇਤੀ ਲਾਏ ਸਵਾਰੀ ਕਰਮਹੀਣ ਧਨ ਕਰੈ ਬਿਨੰਤੀ ਕਦ ਨਾਨਕ ਆਵੈ ਵਾਰੀ ਸਭ ਸੁਹਾਗਣ ਮਾਣੈ ਰਲੀਆਂ ਇੱਕ ਦੇਵ ਹੋ ਰਾਤ ਮੁਰਾਰੀ ਮਹੱਲਾ ਪੰਜਵਾਂ ਕਾਹੇ ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਰ ਸਤਿਗੁਰ ਪੁਰਖ ਧਿਆਏ ਤੂੰ ਸਭ ਦੁੱਖ ਵਿਸਾਰਨ ਹਾਰ ਹਰ ਨਾਮ ਆਰਾਧ ਮਨ ਸਭ ਕਿਲਵਿਖ ਜਾਹੇ ਵਿਕਾਰ ਜਿਨ ਕੋ ਪੂਰਬ ਲਿਖਿਆ ਤਿਨ ਰੰਗ ਲੱਗਾ ਨਿਰੰਕਾਰ ਓਨੀ ਛੱਡਿਆ ਮਾਇਆ ਸੁਆਵੜਾ ਧਨ ਸੰਚਿਆ ਨਾਮ ਅਪਾਰ ਅੱਠੇ ਪਹਿਰ ਇਕੱਤੈ ਲਿਵੈ ਮਨੇਨ ਹੁਕਮ ਅਪਾਰ ਜਨ ਨਾਨਕ ਮੰਗੈ ਦਾਨ ਇੱਕ ਦੇਹੋ ਦਰਸ ਮਨ ਪਿਆਰ ਪੌੜੀ ਜਿਸ ਤੂੰ ਆਵੈ ਚਿੱਤ ਤਿਸਨੋ ਸਦਾ ਸੁਖ ਜਿਸ ਤੂੰ ਆਵੈ ਚਿੱਤ ਤਿਸ ਜਮਨਾ ਹੈ ਦੁੱਖ ਜਿਸ ਤੂੰ ਆਵੈ ਚਿੱਤ ਤਿਸ ਕੇ ਕਾੜਿਆ ਜਿਸਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ ਜਿਸ ਤੂੰ ਆਵੈ ਚਿੱਤ ਸੋ ਪਰਵਾਨ ਜਨ ਜਿਸ ਤੂੰ ਆਵੈ ਚਿੱਤ ਬਹੁਤਾ ਤਿਸ ਤਨ ਜਿਸ ਤੂੰ ਆਵੈ ਚਿੱਤ ਸੋ ਵੱਡ ਪਰਵਾਰਿਆ ਜਿਸ ਤੂੰ ਆਵੈ ਚਿੱਤ ਤਿਨ ਕੁੱਲ ਉਧਾਰਿਆ ਸਲੋਕ ਮਹੱਲਾ ਪੰਜਵਾਂ ਅੰਦਰੋਂ ਅੰਨਾ ਬਾਹਰੋਂ ਅੰਨਾ ਕੂੜੀ ਕੂੜੀ ਗਾਵੈ ਦੇਹੀ ਤੋਵੈ ਚੱਕਰ ਬਣਾਏ ਮਾਇਆ ਨੋ ਬਹੁਤਾਵੈ ਅੰਦਰ ਮੈਲ ਨਾ ਉਤਰੈ ਹਉਮੈ ਫਿਰ ਫਿਰ ਆਵੈ ਜਾਵੈ ਨੀਂਦ ਵਿਆਪਿਆ ਕਾਮ ਸੰਤਾਪਿਆ ਮੁਖੋਂ ਹਰ ਹਰ ਕਹਾਵੈ ਬੈਸਨੋ ਨਾਮ ਕਰਮ ਹੋ ਜੁਗਤਾ ਤੋਹੇ ਕੁੱਟੇ ਕਿਆ ਫਲ ਪਾਵੈ ਹੰਸਾਂ ਵਿੱਚ ਬੈਠਾ ਬੱਗ ਨਾ ਬਣਾਈ ਨਿਤ ਬੈਠਾ ਮੱਛੀ ਨੋ ਤਾਰ ਲਾਵੈ ਜਾਂ ਹੰਸ ਸਭਾ ਵਿਚਾਰ ਕਰ ਦੇਖਣ ਤਾਂ ਬੱਗਾਂ ਨਾਲ ਜੋੜ ਕਦੇ ਨਾ ਆਵੈ ਹੰਸਾ ਹੀਰਾ ਮੋਤੀ ਚੁਗਣਾ ਬੱਗ ਡੱਡਾ ਭਾਲਣ ਜਾਵੈ ਉੱਡਰਿਆ ਵੇਚਾਰਾ ਬਗੁਲਾ ਮਤ ਹੋਵੈ ਮਾਂ ਲਖਾਵੈ ਜਿਤ ਕੋ ਲਾਇਆ ਤਿਤ ਹੀ ਲਾਗਾ ਕਿਸ ਦੋਸ਼ ਦਿਚੈ ਜਾਂ ਹਰ ਏਵੈ ਪਾਵੈ ਸਤਿਗੁਰ ਸਰਵਰ ਰਤਨੀ ਭਰਪੂਰੇ ਜਿਸ ਪ੍ਰਾਪਤ ਸੋ ਪਾਵੈ ਸਿੱਖ ਹੰਸ ਸਰਵਰ ਇਕੱਠੇ ਹੋਏ ਸਤਿਗੁਰ ਕਹਿ ਹੁਕਮ ਆਵੈ ਰਤਨ ਪਦਾਰਥ ਮਾਣਕ ਸਰਵਰ ਭਰਪੂਰੇ ਖਾਏ ਖਰਚ ਰਹੇ ਤੋਟ ਨ ਆਵੈ ਸਰਵਰ ਹੰਸ ਦੂਰ ਨ ਹੋਈ ਕਰਤੇ ਵੈ ਪਾਵੈ ਜਨ ਨਾਨਕ ਜਿਸਦੈ ਮਸਤਕ ਭਾਗ ਤੁਰ ਲਿਖਿਆ ਸੋ ਸਿੱਖ ਗੁਰੂ ਪੈ ਆਵੈ ਆਪ ਤਰਿਆ ਕੁਟੰਬ ਸਭ ਤਾਰੇ ਸਭਾ ਸ੍ਰਿਸ਼ਟ ਛਡਾਵੈ ਮਹੱਲਾ ਪੰਜਵਾਂ
पंडित अखाए बहुती राही कोरड़ मोठ जनेहा अंदर मोह नित परम व्यापिया तिष्टस नाहीं देहा कूड़ी आवै कूड़ी जावै माया की नित जोहा सच कह ता शोह आवै अंतर बहुता रोहा व्यापिया दुर्मत कुबुद कमूड़ा मन लागा तिस मोहा ठगै सेती ठग रल आया साथ पे को जेहा सतगुर सराफ नदरी विच दो कड़ै ता उगड़ आया लोहा बहु तेरी थाई रलाए रलाए दिता उगड़िया पड़दा अगै आए खलोहा सतगुर की जे शरणी आवै फिर मनूरों कंचन होहा सतगुर निरवैर पुत्र सत्र समाने औगण कटे करे सुध देहा नानक जिस तुर मस्तक होवै लिखिया तिस सतगुर नाल सनेहा अमृत बाणी सतगुर पूरे की जिस कृपाल होवै तिस हृदय वसेहा आवण जाना तिस का कटिया सदा सदा सुख होहा पौड़ी जो तुद भाणा जंत सो तुद बुझई जो तुद भाणा जंत सो दरगै सिजई जिसनों तेरी नदर हों मैं तिस गई जिसनों तू संतुष्ट कलमल तिस खाई जिसकै स्वामी वल निरपो सो पई जिसनों तू किरपाल सच्चा सो थियई जिसनों तेरी मया ना पोहै अग्नई तिसनों सदा दयाल जिन गुरते मत लई सलोक महला पंजवां कर किरपा किरपाल आपे बख्श लै सदा सदा जपी तेरा नाम सतगुर पाए पै मन तन अंतर वस दुखा नास होए हथ दे आप रख व्यापै पौ न कोए गुण गावा दिन रैन एतै कम लाई संत जना कै संग होमै रोग जाई सर्ब निरंतर खसम एको रव रहिया गुर प्रसादी सच सचो सच लहिया दया करहु दयाल अपनी सिफत देहो दर्शन देख निहाल नानक प्रीत एह महला पंजवा एको जपिए मने माहे इकस की शरण आए इकस स्यों कर पिरहड़ी दूजी नाहीं जाए इको दाता मंगी है सब किछ पल्ले पाए मन तन सास गिरास प्रभ इको एक त्याए अंतर नाम निदान सच गुरमुख पाया जाए वड पाकी ते संत जन जिन मन उठायाए जल थल मही अल रव रहया दूजा कोई नाहे नाम त्याई नाम उचरा नानक खसम रजाए पौड़ी जिसनों तू रखवाला मारे तिस कौण जिसनों तू रखवाला जिता तिनै पैण जिसनों तेरा अंग तिस मुख उजला जिसनों तेरा अंग सो निर्मली हूँ निर्मला जिसनों तेरी नदर ना लेखा पूछी है जिसनों तेरी खुशी तिन नौ निध पूछी है जिसनों तू प्रभ वल तिस क्या मोशंदगी जिसनों तेरी मेहर सो तेरी बंदगी सलोक महला पंजवा ओहो किरपाल स्वामी मेरे संतां संग विहावे तुद्धों पुले से जम जम मरदे तिन कदे न चुकन हावे महला पंजवा सतगुर सिमरो अपना कट अवकट घट काट हर हर नाम जपंतिया कोई न बंदै वाट पौड़ी तिथै तू समरथ जिथै कोई नाहे उतै तेरी रख अग्नि उदर माहे सुन कै जम के दूत नाए तेरै छड़ जाहे पौ जल बिखम सगाह गुर सबदी पार पाहे जिनको लगी प्यास अमृत से खाहे कल मैं एहो पुन गुण गोविंद गाहे सब सैनो कृपाल संभाले साहे साहे बिरथा कोई न जाए जे आवै तुद आहे सलोक महला पंजवा
ਦੂਜਾ ਤਿਸ ਨਾ ਬੁਝਾਇ ਹੋ ਪਾਰ ਬ੍ਰਹਮ ਨਾਮ ਦੇਹੁ ਆਧਾਰ ਅਗੰਮ ਅਗੋਚਰ ਸਾਹਿਬ ਸਮਰੱਥ ਸੱਚ ਦਾਤਾਰ ਤੂੰ ਨਿਸ਼ਚਲ ਨਿਰਵੈਰ ਸੱਚ ਸੱਚਾ ਤੁਧ ਦਰਬਾਰ ਕੀਮਤ ਕਹਿਣ ਨਾ ਜਾਈਐ ਅੰਤ ਨ ਪਾਰਾ ਵਾਰ ਪ੍ਰਭ ਛੋੜ ਹੋਰ ਜੇ ਮੰਗਣਾ ਸਭ ਵਿਖਿਆ ਰਸ ਛਾਰ ਸੇ ਸੁਖੀਏ ਸੱਚ ਸਾਹਸੇ ਜਿਨ ਸੱਚਾ ਵਿਵਹਾਰ ਜਿਨ੍ਹਾਂ ਲੱਗੀ ਪ੍ਰੀਤ ਪ੍ਰਭ ਨਾਮ ਸਹਿਜ ਸੁਖਸਾਰ ਨਾਨਕ ਇੱਕ ਅਰਾਧੇ ਸੰਤਨ ਰੇਣਾਰ ਮਹੱਲਾ ਪੰਜਵਾਂ ਅਨੰਦ ਸੁਖ ਬਿਸਰਾਮ ਨਿਤ ਹਰ ਕਾ ਕੀਰਤਨ ਗਾਏ ਅਵਰ ਸਿਆਣ ਪਛਾੜ ਦੇ ਨਾਨਕ ਉਦਰਸ ਨਾਏ ਪੌੜੀ ਨਾ ਤੂੰ ਆਵੈ ਵਸ ਬਹੁਤ ਕਿਣਾਵਣੇ ਨਾ ਤੂੰ ਆਵੈ ਵਸ ਵੇਦ ਪੜਾਵਣੇ ਨਾ ਤੂੰ ਆਵੈ ਵਸ ਤੀਰਥ ਨਾਈਐ ਨਾ ਤੂੰ ਆਵੈ ਵਸ ਧਰਤੀ ਦਾਈਐ ਨਾ ਤੂੰ ਆਵੈ ਵਸ ਕਿਤੇ ਸਿਆਣਪੈ ਨਾ ਤੂੰ ਆਵੈ ਵਸ ਬਹੁਤਾ ਦਾਨ ਦੇ ਸਭ ਕੋ ਤੇਰੇ ਵਸ ਅਗੰਮ ਅਗੋਚਰਾ ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ ਸਲੂਕ ਮਹੱਲਾ ਪੰਜਵਾਂ ਆਪੇ ਵੈਦ ਆਪ ਨਾਰਾਇਣ ਇਹ ਵੈਦ ਜੀ ਕਾ ਦੁਖ ਲਾਇਣ ਗੁਰ ਕਾ ਸ਼ਬਦ ਅੰਮ੍ਰਿਤ ਰਸ ਖਾਇਣ ਨਾਨਕ ਜਿਸ ਮਨ ਵਸੈ ਤਿਸ ਕੇ ਸਭ ਦੁਖ ਮਿਟਾਇਣ ਮਹੱਲਾ ਪੰਜਵਾਂ ਹੁਕਮ ਉਛਲੈ ਹੁਕਮੇ ਰਹੈ ਹੁਕਮੇ ਦੁੱਖ ਸੁਖ ਸਮ ਕਰ ਸਹੈ ਹੁਕਮੇ ਨਾਮ ਜਪੈ ਦਿਨ ਰਾਤ ਨਾਨਕ ਜਿਸਨੂੰ ਹੋਵੇ ਦਾਤ ਹੁਕਮ ਮਰੈ ਹੁਕਮੇ ਹੀ ਜੀਵੈ ਹੁਕਮੇ ਨਾਨਾ ਵੱਡਾ ਥੀਵੈ ਹੁਕਮੇ ਸੋਗ ਹਰਖ ਆਨੰਦ ਹੁਕਮੇ ਜਪੈ ਨਿਰੋਧਰ ਗੁਰਮੰਤ ਹੁਕਮੇ ਆਵਣ ਜਾਣ ਰਹਾਈ ਨਾਨਕ ਜਾਂਕੋ ਭਗਤੀ ਲਾਏ ਪੌੜੀ ਹਉ ਤਿਸ ਢਾਡੀ ਕੁਰਬਾਨ ਜੇ ਤੇਰਾ ਸੇਵਦਾਰ ਹਉ ਤਿਸ ਢਾਡੀ ਬਲਿਹਾਰ ਜੇ ਗਾਵੈ ਗੁਣ ਅਪਾਰ ਸੋ ਢਾਡੀ ਧਨ ਧਨ ਜਿਸ ਲੋੜੇ ਨਿਰੰਕਾਰ ਸੋ ਢਾਡੀ ਭਾਗਠ ਜਿਸ ਸੱਚਾ ਦੁਆਰ ਬਾਰ ਉਹ ਢਾਡੀ ਤੁਧ ਤਿਆਏ ਕਲਾਣੇ ਦਿਨ ਰਹਿਣਾਰ ਮੰਗੈ ਅੰਮ੍ਰਿਤ ਨਾਮ ਨਾ ਆਵੈ ਕਦੇ ਹਾਰ ਕੱਪੜ ਭੋਜਨ ਸੱਚ ਰਹਿੰਦਾ ਲਿਵੈ ਤਾਰ ਸੋ ਢਾਡੀ ਗੁਣਵੰਤ ਜਿਸਨੋ ਪ੍ਰਭ ਪਿਆਰ ਸਲੋਕ ਮਹੱਲਾ ਪੰਜਵਾਂ ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰ ਕਾ ਨਾਉ ਮਨ ਤਨ ਹਿਰਦੈ ਸਿਮਰ ਹਰ ਆਟ ਪਹਿਰ ਗੁਣ ਗਾਓ ਉਪਦੇਸ਼ ਸੁਣੋ ਤੁਮ ਗੁਰਸਿੱਖੋ ਸੱਚਾ ਇਹ ਸੁਆਓ ਜਨਮ ਪਦਾਰਥ ਸਫਲ ਹੋਏ ਮਨ ਮਹਿਲਾ ਇਹੋ ਪਾਓ ਸੁਖ ਸਹਿਜ ਆਨੰਦ ਕਣਾ ਪ੍ਰਭ ਜਪਤਿਆਂ ਦੁਖ ਜਾਈ ਨਾਨਕ ਨਾਮ ਜਪਤ ਸੁਖ ਉਪਜੈ ਦਰਗੈ ਪਾਈਐ ਥਾਉ ਮਹੱਲਾ ਪੰਜਵਾਂ ਨਾਨਕ ਨਾਮ ਧਿਆਈਐ ਗੁਰਪੂਰਾ ਮਤ ਦੇਹੀ ਪਾਣੈ ਜਪ ਤਪ ਸੰਜਮੋ ਭਾਣੈ ਹੀ ਕੱਢ ਲੇ ਪਾਣੈ ਜੋਨ ਪਵਾਈਐ ਭਾਣੈ ਬਖਸ਼ ਕਰੇ ਭਾਣੈ ਦੁੱਖ ਸੁਖ ਭੋਗੀਐ ਭਾਣੈ ਕਰਮ ਕਰੇ ਭਾਣੈ ਮਿਟੀ ਸਾਜਕੈ ਭਾਣੈ ਜੋਤ ਤਰੇ ਭਾਣੈ ਭੋਗ ਪੁਗਾਇੰਦਾ ਭਾਣੈ ਮਨੈ ਕਰੇ ਭਾਣੈ ਨਰਕ ਸੁਰਗ ਔਤਾਰੇ ਭਾਣੈ ਧਰਨ ਪਰੇ ਭਾਣੈ ਹੀ ਜਿਸ ਭਗਤੀ ਲਾਏ ਨਾਨਕ ਵਿਰਲੇ ਹੇ ਪੌੜੀ ਵਡਿਆਈ ਸੱਚੇ ਨਾਮ ਕੀ ਹੋਂ ਜੀਵਾਂ ਸੁਣ ਸੁਣੇ ਪਸ਼ੂ ਪਰੇਤ ਅਗਿਆਨ ਉਧਾਰੇ ਇੱਕ ਖਣੇ ਦਿਨ ਸਰੈਣ ਤੇਰਾ ਨਾਉ ਸਦਾ ਸਦ ਜਾਪੀਐ ਤ੍ਰਿਸ਼ਨਾ ਭੁੱਖ ਵਿਕਰਾਲ ਨਾਏ ਤੇਰੇ ਤ੍ਰਾਪੀਐ ਰੋਗ ਸੋਗ ਦੁੱਖ ਵਈਐ ਜਿਸ ਨਾਉ ਮਨ ਵਸੈ ਤਿਸੈ ਪ੍ਰਾਪਤ ਲਾਲ ਜੋ ਗੁਰ ਸ਼ਬਦੀ ਰਸੈ ਖੰਡ ਬ੍ਰਹਿਮੰਡ ਬੇਅੰਤ ਉਧਾਰਨ ਹਾਰਿਆ ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰਿਆ ਸਾਲੋਕ ਮਹੱਲਾ ਪੰਜਵਾਂ ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਰੰਗ ਕਸੁੰਬੈ ਪੁੱਲੀ ਤੋ ਸੱਜਣ ਕੀ ਮੈਂ ਕੀਮ ਨ ਪਾਉਂਦੀ ਹਉ ਤੁਧ ਬਿਨ ਅੱਡ ਨ ਲਹਿੰਦੀ ਮਹੱਲਾ ਪੰਜਵਾਂ
ਸੱਸ ਵਿਰਾਇਣ ਨਾਨਕ ਜੀਓ ਸਸੁਰਾ ਵਾਦੀ ਜੇਠੋ ਪਉ ਪੋਲੂ ਹੈ ਹੱਬੇ ਪਸ ਪੁਣੇਂਦੇ ਵਤਨ ਜਾਂ ਮੈਂ ਸੱਜਣ ਤੂੰ ਹੈ ਪੌੜੀ ਜਿਸ ਤੂੰ ਬੁੱਠਾ ਚਿੱਤ ਤਿਸ ਦਰਦ ਨਿਵਾਰਨੋ ਜਿਸ ਤੂੰ ਬੁੱਠਾ ਚਿੱਤ ਤਿਸ ਕਦੇ ਨਾ ਹਾਰਨੋ ਜਿਸ ਮਿਲਿਆ ਪੂਰਾ ਗੁਰੂ ਸੋ ਸਰਪਰ ਤਾਰਨੋ ਜਿਸਨੋਂ ਲਾਏ ਸੱਚ ਤਿਸ ਸੱਚ ਸੰਭਾਲਣੋ ਜਿਸ ਆਇਆ ਹੱਥ ਨਿਦਾਨ ਸੋ ਰਹਿਆ ਪਾਲਣੋ ਜਿਸਨੋਂ ਇੱਕੋ ਰੰਗ ਭਗਤ ਸੋ ਜਾਣਨੋ ਉਹ ਸਭਨਾ ਕੀ ਰੇਣ ਬਿਰਹੀ ਚਾਰਣੋ ਸਭ ਤੇਰੇ ਚੋਜ ਵਿਡਾਣ ਸਭ ਤੇਰਾ ਕਾਰਣੋ ਸਲੋਕ ਮਹੱਲਾ ਪੰਜਵਾਂ ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵਈਆਈ ਛੋੜਿਆ ਹੱਬ ਕੀ ਜਤਿਆਗੀ ਹੱਬੇ ਸਾਕ ਕੁੜਾਵੇ ਡਿੱਠੇ ਤੋ ਪੱਲੇ ਤੈਂਡੈ ਲਾਗੀ ਮਹੱਲਾ ਪੰਜਵਾਂ ਫਿਰਦੀ ਫਿਰਦੀ ਨਾਨਕ ਜੀਓ ਹੋਂ ਫਾਵੀ ਥੀ ਬਹੁਤ ਦਿਸਾਵਰ ਪੰਦਾ ਤਾਂ ਹੋ ਸੁੱਖ ਸੁਖਾਲੀ ਸੁੱਤੀ ਜਾਂ ਗੁਰ ਮਿਲ ਸੱਜਣ ਮੈਂ ਲੱਦਾ ਪੌੜੀ ਸਭੇ ਦੁੱਖ ਸੰਤਾਪ ਜਾਂ ਤੁਦੋਂ ਪੁੱਲੀ ਹੈ ਜੇ ਕੀਚਣ ਲੱਖ ਉਪਾਵ ਤਾਂ ਕਹੀ ਨਾ ਕੁੱਲੀ ਹੈ ਜਿਸਨੋਂ ਵਿਸਰੈ ਨਾਉ ਸੋ ਨਿਰਤਨ ਕਾਂਡੀ ਹੈ ਜਿਸਨੋਂ ਵਿਸਰੈ ਨਾਉ ਸੋ ਜੋਨੀ ਹਾਂਡੀ ਹੈ ਜਿਸ ਖਸਮ ਨ ਆਵੈ ਚੇਤਾ ਤਿਸ ਜਮ ਡੰਡ ਦੇ ਜਿਸ ਖਸਮ ਨ ਆਵੀ ਚੇਤਾ ਰੋਗੀ ਸੇ ਗਣੇ ਜਿਸ ਖਸਮ ਨ ਆਵੀ ਚਿੱਤ ਸੋ ਕਰੋ ਅੰਕਾਰੀਆ ਸੋਈ ਦੁਹੇਲਾ ਜੱਗ ਜਿਨ ਨਾਉ ਵਿਸਾਰੀਆ ਸਾ ਲੋਕ ਮਹੱਲਾ ਪੰਜਵਾਂ ਤੈਂਡੀ ਬੰਦਸ ਮੈਂ ਕੋਈ ਨਾ ਡਿੱਠਾ ਤੂੰ ਨਾਨਕ ਮਨ ਪਾਣਾ ਕੋਲ ਕੁਮਾਈ ਤਿਸ ਮਿੱਤਰ ਵਿਚੋਲੇ ਜੈ ਮਿਲ ਕੰਤ ਪਛਾਣ ਮਹੱਲਾ ਪੰਜਵਾਂ ਭਾਵ ਸੁਹਾਵੇ ਜਾਂ ਤੋ ਤਿਰ ਜੁਲਦੇ ਸੀਸ ਸੁਹਾਵਾ ਚਰਣੀ ਮੁਖ ਸੁਹਾਵਾ ਜਾਂ ਤੋ ਜਸ ਗਾਵੈ ਜੀਓ ਪਿਆ ਤੋ ਸ਼ਰਣੀ ਪੌੜੀ ਮਿਲਨਾਰੀ ਸਤਸੰਗ ਮੰਗਲ ਗਾਵੀਆ ਘਰ ਕਾ ਹੁਆ ਬੰਦਾ ਨ ਬਹੁੜ ਨ ਧਾਵੀਆ ਬਿੰਠੀ ਦੁਰਮਤ ਦੁਰਤਾ ਸੋਏ ਕੂੜਾਵੀਆ ਸੀਲਵੰਤ ਪ੍ਰਧਾਨ ਹਿਰਦੈ ਸਚਾਵੀਆ ਅੰਤਰ ਬਾਹਰ ਇੱਕ ਇਕਰ ਤਿਆਵੀਆ ਮਨ ਦਰਸ਼ਨ ਕੀ ਪਿਆਸ ਚਰਨ ਦਾਸਾਵੀਆ ਸੋਭਾ ਬਣੀ ਸਿੰਗਾਰ ਖਸਮ ਜਾਂ ਰਾਵੀਆ ਮਿਲਿਆ ਆਏ ਸੰਜੋਗ ਜਾਂ ਤਿਸ ਪਾਵੀਆ ਸਾ ਲੋਕ ਮਹੱਲਾ ਪੰਜਵਾਂ ਹਬ ਗੁਣ ਤੈਂਡੇ ਨਾਨਕ ਜੀਓ ਮੈਂ ਕੂ ਥੀਏ ਮੈਂ ਨਿਰਗੁਣ ਤੇ ਕਿਆ ਹੋਵੈ ਤੋ ਜੀਵੜ ਦਾ ਤਾਰ ਨਾ ਕੋਈ ਜਾਚਕ ਸਦਾ ਜਾਚੋਵੈ ਮਹੱਲਾ ਪੰਜਵਾਂ ਦੇਹ ਛਿਜੰਦੜੀ ਊਣ ਮਜੂਣਾ ਗੁਰ ਸੱਜਣ ਜੀਓ ਤਰਾਇਆ ਹੱਬੇ ਸੁਖ ਸੁਹਿਲੜਾ ਸੁੱਤਾ ਜਿੱਤਾ ਜਗ ਸਬਾਇਆ ਪੌੜੀ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸਾਹਾਂ ਪਾਤ ਸ਼ਾਹੋ ਨਿਸ਼ਚਲ ਚੌਰ ਛੱਤ ਜੋ ਭਾਵੈ ਪਾਰ ਬ੍ਰਹਮ ਸੋਈ ਸੱਚ ਨਿਆਉ ਜੇ ਭਾਵੈ ਪਾਰ ਬ੍ਰਹਮ ਨਿਥਾਵੇ ਮਿਲੈ ਥਾਉ ਜੋ ਕਿਨੀ ਕਰਤਾਰ ਸਾਈ ਭਲੀ ਗੱਲ ਜਿਨੀ ਪਛਾਤਾ ਖਸਮ ਸੇ ਦਰਗਾਹ ਮੱਲ ਸਹੀ ਤੇਰਾ ਫੁਰਮਾਨ ਕਿਨੇ ਨਾ ਫੇਰੀਐ ਕਾਰਣ ਕਰਨ ਕਰੀਮਾ ਕੁਦਰਤ ਤੇਰੀ ਐ ਸਾ ਲੋਕ ਮਹੱਲਾ ਪੰਜਵਾਂ ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ ਨਾਮ ਜਪੰਦੜੀ ਲਾਲੀ ਪੰਧ ਜੁਲੰਦੜੀ ਮੇਰਾ ਅੰਦਰ ਠੰਡਾ ਗੁਰਦਰਸ਼ਨ ਦੇਖ ਨਿਹਾਲੀ ਮਹੱਲਾ ਪੰਜਵਾਂ ਹੱਠ ਮਜਾਹੂ ਮੈਂ ਮਾਣਕ ਲੱਦਾ ਮੁੱਲ ਨਾ ਕਿਦਾ ਮੈਂ ਕੂ ਸਤਿਗੁਰ ਦਿੱਤਾ ਢੂੰਡ ਵਈਆਈ ਥੀ ਆਤਿੱਤਾ ਜਨਮ ਪਦਾਰਥ ਨਾਨਕ ਜਿੱਤਾ ਪੌੜੀ ਜਿਸ ਕੈ ਮਸਤਕ ਕਰਮ ਹੋਏ ਸੋ ਸੇਵਾ ਲਾਗਾ ਜਿਸ ਗੁਰ ਮਿਲ ਕਮਲ ਪ੍ਰਗਾਸਿਆ ਸੋ ਆਨ ਦਿਨ ਜਾਗਾ ਲੱਗਾ ਰੰਗ ਚਰਨਾਰ ਬਿੰਦ ਸਭ ਭ੍ਰਮ ਪੋ ਪਾਗਾ ਆਤਮ ਜਿਤਾ ਗੁਰਮਤੀ ਆਗੰਜਤ ਪਾਗਾ
ਜਿਸੈ ਧਿਆਇਆ ਪਰ ਬ੍ਰਹਮਾ ਸੋ ਕਲ ਮਹਿ ਤਾਗਾ ਸਾਧੂ ਸੰਗਤ ਨਿਰਮਲਾ ਅਠਸਠ ਮਜਨਾਗਾ ਜਿਸ ਪ੍ਰਭ ਮਿਲਿਆ ਆਪਣਾ ਸੋ ਪੁਰਖ ਸੁਪਾਗਾ ਨਾਨਕ ਤਿਸ ਬਲਿਹਾਰਣੈ ਜਿਸ ਏ ਵਡਪਾਗਾ ਸਾਲੋਕ ਮਹੱਲਾ ਪੰਜਵਾਂ ਜਾਂ ਪਿਰ ਅੰਦਰ ਤਾਂ ਤਨ ਬਾਹਰ ਜਾਂ ਪਿਰ ਬਾਹਰ ਤਾਂ ਤਨ ਮਾਹਰ ਬਿਨ ਨਾਮੈ ਬੋ ਫੇਰ ਫਿਰਾਹਰ ਸਤਿਗੁਰ ਸੰਗ ਦਿਖਾਇਆ ਜਾਹਰ ਜਨ ਨਾਨਕ ਸੱਚੇ ਸੱਚ ਸਮਾਹਰ ਮਹੱਲਾ ਪੰਜਵਾਂ ਆਹਰ ਸਭ ਕਰਦਾ ਫਿਰੈ ਆਹਰ ਇੱਕ ਨਾ ਹੋਏ ਨਾਨਕ ਜਿਤ ਆਹਰ ਜਗ ਉਦਰੈ ਵਿਰਲਾ ਬੂਝੈ ਕੋਏ ਪੌੜੀ ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ ਰੰਗ ਪਰੰਗ ਅਨੇਕ ਨ ਜਾਪਨ ਕਰਤਬਾ ਜੀਆਂ ਅੰਦਰ ਜੀਓ ਸਭ ਕਿਛ ਜਾਣ ਲਾ ਸਭ ਕਿਛ ਤੇਰੇ ਵਸ ਤੇਰਾ ਘਰ ਭਲਾ ਤੇਰੇ ਘਰ ਆਨੰਦ ਵਧਾਈ ਤੁਧ ਕਰ ਮਾਣ ਮਹਿਤਾ ਤੇਜ ਆਪਣਾ ਆਪ ਜਰ ਸਰਬ ਕਲਾ ਭਰਪੂਰ ਦਿਸੈ ਜਤ ਕਥਾ ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ ਸਲੋਕ ਮਹੱਲਾ ਪੰਜਵਾਂ ਛਤੜੇ ਬਾਜ਼ਾਰ ਸੋਹਨ ਵਿੱਚ ਵਾਪਾਰੀਏ ਵੱਖਰ ਇੱਕ ਅਪਾਰ ਨਾਨਕ ਖੱਟੇ ਸੋ ਤਣੀ ਮਹੱਲਾ ਪੰਜਵਾਂ ਕਬੀਰਾ ਹਮਰਾ ਕੋ ਨਹੀਂ ਹਮ ਕਿਸ ਹੂੰ ਕੇ ਨਾਹੇ ਜਿਨੇ ਹੋ ਰਚਨ ਰਚਾਇਆ ਤਿਸੇ ਮਾਹੇ ਸਮਾਹੇ ਪੌੜੀ ਸਫਲਿਓ ਬਿਰਖ ਸੁਹਾਵੜਾ ਹਰ ਸਫਲ ਅੰਮ੍ਰਿਤਾ ਮਨ ਲੋਚੈ ਉਨਾ ਮਿਲਨ ਕੋ ਕਿਉਂ ਵਈਐ ਕੀਤਾ ਵਰਨਾ ਚਿਹਨਾ ਬਾਹਰਾ ਉਹ ਗਮ ਅਜਿਤਾ ਉਹ ਪਿਆਰਾ ਜੀ ਕਾ ਜੋ ਖੋਲੈ ਪਿਤਾ ਸੇਵਾ ਕਰੀ ਤੁਸਾੜੀਆਂ ਮੈਂ ਦੱਸਿਓ ਮਿਤਾ ਕੁਰਬਾਣੀ ਵਈਆਂ ਵਾਰਣੈ ਬਲੇ ਬਲ ਕੀਤਾ ਦੱਸਣ ਸੰਤ ਪਿਆਰਿਆ ਸੁਣੋ ਲਾਏ ਚਿਤਾ ਜਿਸ ਲਿਖਿਆ ਨਾਨਕ ਦਾਸ ਤਿਸ ਨਾਉ ਅੰਮ੍ਰਿਤ ਸਤਿਗੁਰ ਦਿੱਤਾ ਸਲੋਕ ਮਹੱਲਾ ਪੰਜਵਾਂ ਕਬੀਰ ਧਰਤੀ ਸਾਧਕੀ ਤਸਕਰ ਬੈਸੈ ਗਾਹੇ ਧਰਤੀ ਪਾਰ ਨਾ ਵਿਆਪਾਈ ਉਨਕੋ ਲਾਹੂ ਲਾਹੇ ਮਹੱਲਾ ਪੰਜਵਾਂ ਕਬੀਰ ਚਾਵਲ ਕਾਰਣੇ ਤੁਕੋ ਮੋਹਲੀ ਲਾਏ ਸੰਗ ਕੁਸੰਗੀ ਬੈਸਤੇ ਤਬ ਪੂਛੇ ਧਰਮ ਰਾਏ ਪੌੜੀ ਆਪੇ ਹੀ ਵੱਡ ਪਰਿਵਾਰ ਆਪੀ ਕਾਤੀਆ ਆਪਣੀ ਕੀਮਤ ਆਪ ਆਪੇ ਹੀ ਜਾਤੀਆ ਸਭ ਕਿਛ ਆਪੇ ਆਪ ਆਪ ਉਪੰਨਿਆ ਆਪਣਾ ਕੀਤਾ ਆਪ ਆਪ ਵਰਨਿਆ ਧਨ ਸੋ ਤੇਰਾ ਥਾਨ ਜਿੱਥੇ ਤੂੰ ਉੱਠਾ ਧਨ ਸੋ ਤੇਰੇ ਭਗਤ ਜਿੰਨੀ ਸੱਚ ਤੂੰ ਡਿੱਠਾ ਜਿਸਨੋ ਤੇਰੀ ਦਇਆ ਸਲਾਹੇ ਸੋਏ ਤੁਧ ਜਿਸ ਗੁਰ ਪੇਟੇ ਨਾਨਕ ਨਿਰਮਲ ਸੋਈ ਸੁਧ ਸਲੋਕ ਮਹੱਲਾ ਪੰਜਵਾਂ ਫਰੀਦਾ ਪੂਮ ਰੰਗਾਵਲੀ ਮੰਜ ਵਸੂਲਾ ਬਾਗ ਜੋ ਨਰ ਪੀਰ ਨਿਵਾਜਿਆ ਤਿਨਾ ਅੰਚ ਨਾ ਲਾਗ ਮਹੱਲਾ ਪੰਜਵਾਂ ਫਰੀਦਾ ਉਮਰ ਸੁਹਾਵੜੀ ਸੰਗ ਸੁਵਰਨੜੀ ਦੇਹੇ ਵਿਰਲੇ ਕੇਈ ਪਾਈਆ ਨਾ ਜਿਨ੍ਹਾਂ ਪਿਆਰੇ ਨੇਹੇ ਪੌੜੀ ਜਪ ਤਪ ਸੰਜਮ ਦਇਆ ਧਰਮ ਜਿਸ ਦੇਹ ਸੋ ਪਾਏ ਜਿਸ ਬੁਝਾਏ ਹੈ ਅਗਨ ਆਪ ਸੋ ਨਾਮ ਧਿਆਏ ਅੰਤਰਜਾਮੀ ਅਗੰਮ ਪੁਰਖ ਇੱਕ ਦ੍ਰਿਸ਼ਟ ਦਿਖਾਏ ਸਾਧ ਸੰਗਤ ਕੈ ਆਸਰੈ ਪ੍ਰਭ ਸਿਉਂ ਰੰਗ ਲਾਏ ਔਗਣ ਕੱਟ ਮੁਖ ਉਜਲਾ ਹਰ ਨਾਮ ਤਰਾਏ ਜਨਮ ਮਰਨ ਭੋ ਕੱਟਿਓ ਨ ਫਿਰ ਜੋਨ ਨਾ ਪਾਏ ਅੰਧਕੂਪ ਤੇ ਕਾਢਿਆ ਨ ਲੜ ਆਪ ਫੜਾਏ ਨਾਨਕ ਬਖਸ਼ ਮਿਲਾਇਆ ਨ ਰੱਖੇ ਗਲ ਲਾਏ ਸਲੂਕ ਮਹੱਲਾ ਪੰਜਵਾਂ ਮੁਹੱਬਤ ਜਿਸ ਖੁਦਾਏ ਦੀ ਰੱਤਾ ਰੰਗ ਚਲੂਲ ਨਾਨਕ ਵਿਰਲੇ ਪਾਈਐ ਤਿਸ ਜਨ ਕੀਮ ਨਮੂਲ ਮਹੱਲਾ ਪੰਜਵਾਂ ਅੰਦਰ ਵਿਦਾ ਸੱਚ ਨਾਏ ਬਾਹਰ ਪੀ ਸੱਚ ਡਿਠੋਮਾ ਨਾਨਕ ਰਵਿਆ ਹਬ ਥਾਏ ਵਣ ਤ੍ਰਿਣ ਤ੍ਰਿਭਵਨ ਰੋਮ ਪੌੜੀ ਆਪੇ ਕੀ ਤੋ ਰਚਨ ਆਪੇ ਹੀ ਰਤਿਆ ਆਪੇ ਹੋਇਓ ਇੱਕ ਆਪੇ ਬਹੁਪਤਿਆ ਆਪੇ ਸਭਨਾ ਮੰਜ ਆਪੇ ਬਾਹਰਾ
ਆਪੇ ਜਾਣੈ ਦੂਰ ਆਪੇ ਹੀ ਜਹਰਾ ਆਪੇ ਹੋਵੇ ਗੁਪਤ ਆਪੇ ਪ੍ਰਗਟੀਐ ਕੀਮਤ ਕਿਸੇ ਨ ਪਾਏ ਤੇਰੀ ਥੱਟੀਐ ਗਹਿਰ ਗੰਭੀਰ ਅਥਾਹੂ ਅਪਾਰ ਅਗਣਤ ਤੂੰ ਨਾਨਕ ਵਰਤੈ ਇੱਕ ਇੱਕੋ ਇੱਕ ਤੂੰ ਸੁਧ ਰਾਮ ਕਲੀ ਕੀ ਵਾਰ ਰਾਏ ਬਲਵੰਡ ਤਥਾ ਸਤੈ ਡੂਮ ਆਖੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਨਾਉ ਕਰਤਾ ਕਾਦਰ ਕਰੇ ਕਿਉਂ ਬੋਲ ਹੋਵੈ ਜੋ ਖੀ ਵਧੈ ਦੇ ਗੁਣਾ ਸਤ ਭੈਣ ਪਰਾਵ ਹੈ ਪਾਰੰਗਤ ਦਾਨ ਪੜੀ ਵਧੈ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵਦੈ ਲੈਣੇ ਧਰਿਓ ਨ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ ਮਤ ਗੁਰੇ ਆਤਮ ਦੇਵ ਦੀ ਖੜਗ ਜੋਰ ਪਰਾ ਕੂਏ ਜੀਦੈ ਗੁਰ ਚੇਲੇ ਰਹਿ ਰਸ ਕੀ ਨਾਨਕ ਸਲਾਮਤ ਥੀਵਦੈ ਸਹਿ ਟਿੱਕਾ ਦੀ ਤੋਸ ਜੀਵਦੈ ਲੈਣੇ ਦੀ ਫੇਰਾਈਐ ਨਾਨਕਾ ਦੋਹੀ ਖੱਟੀਐ ਜੋਤ ਓਹਾ ਜੁਗਤ ਸਾਈ ਸਹਿ ਕਾਇਆ ਫੇਰ ਪਲਟੀਐ ਝੁੱਲੈ ਸੋ ਛੱਤ ਨਿਰੰਜਨੀ ਮਲ ਤਖਤ ਬੈਠਾ ਗੁਰ ਹੱਟੀਐ ਕਰਹਿ ਜ ਗੁਰਫੁਰ ਮਾਇਆ ਸਿਲ ਜੋਗ ਅਲੂਣੀ ਚੱਟੀਐ ਲੰਗਰ ਚੱਲੈ ਗੁਰ ਸ਼ਬਦ ਹਰ ਤੋਟਨਾਇਆ ਵੀ ਖੱਟੀਐ ਖਰਚੇ ਦਿੱਤ ਖਸਮ ਦੀ ਆਪ ਖੈਂਦੀ ਖੈਰਦ ਵੱਡੀਐ ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ ਤੁਦ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਖੱਟੀਐ ਸੱਚ ਜੇ ਗੁਰ ਫੁਰਮਾਇਆ ਕਿਉਂ ਏਦੂ ਬੋਲੋ ਹੱਟੀਐ ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰੱਟੀਐ ਦਿਲ ਖੋਟੈ ਆਕੀ ਫਿਰਨ ਬੰਨ ਭਾਰ ਉਚਾਇਨ ਛੱਟੀਐ ਜਿਨ ਆਖੀ ਸੋਈ ਕਰੇ ਜਿਨ ਕੀਤੀ ਤਿਨੈ ਥੱਟੀਐ ਕੌਣ ਹਾਰੇ ਕਿਨੂੰ ਵੱਟੀਐ ਜਿਨ ਕੀਤੀ ਸੋ ਮੰਨਣਾ ਕੋ ਸਾਲ ਜਿਵਾਹੇ ਸਾਲੀ ਧਰਮ ਰਾਏ ਹੈ ਦੇਵਤਾ ਲੈ ਗੱਲਾਂ ਕਰੇ ਦਲਾਲੀ ਸਤਿਗੁਰ ਆਖੈ ਸੱਚਾ ਕਰੀ ਸਾ ਬਾਤ ਹੋਵੈ ਦਰਹਾਲੀ ਗੁਰ ਅੰਗਦ ਦੀ ਦੋਹੀ ਫਿਰੀ ਸੱਚ ਕਰਤੈ ਬੰਦ ਬਹਾਲੀ ਨਾਨਕ ਕਾਇਆ ਪਲਟ ਕਰ ਮਲ ਤਖਤ ਬੈਠਾ ਸਹਿ ਡਾਲੀ ਦਰ ਸੇਵੇ ਉਮਤ ਖੜੀ ਮਸ਼ਕਲੈ ਹੋਏ ਜੰਗਾਲੀ ਦਰ ਦਰ ਵੇਸਖ ਸਮਦੈ ਨਾਏ ਸੱਚੈ ਬਾਣੀ ਲਾਲੀ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਕਿਆਲੀ ਗੁਰਸਿੱਖਾਂ ਕੇ ਮੁਖ ਉਜਲੇ ਮਨਮੁਖ ਥੀਏ ਪਰਾਲੀ ਪਏ ਕਬੂਲ ਖਸਮ ਨਾਲ ਜਾਂ ਕਾਲ ਮਰਦੀ ਕਾਲੀ ਮਾਤਾ ਖੀਵੀ ਸਹੁ ਸੋਏ ਜਿਨ ਗੋਏ ਉਠਾਲੀ ਹੋਰਿਓ ਗੰਗ ਵਹਾਈਐ ਦੁਨਿਆਈ ਆਖੈ ਕਿ ਕਿਉਂ ਨਾਨਕ ਈਸਰ ਜਗਨਨਾਥ ਉਚੰਦੀ ਵੈਣ ਵਿਰਕਿਉਣ ਮਾਦਾਣਾ ਪਰਬਤ ਕਰ ਨੇਤਰ ਬਾਸਕ ਸ਼ਬਦ ਰਿੜਕਿਉਣ ਚੌਦਹੈ ਰਤਨ ਨਿਕਾਲਿਅਨ ਕਰ ਆਵਾ ਗਾਉਣ ਚਿਲਕਿਉਣ ਕੁਦਰਤ ਇਹ ਵੇਖਾਲੀਅਨ ਜਿਣ ਐਵਡ ਪਿੰਡ ਠਿਣਕਿਉਣ ਲਹਿਣੇ ਧਰਿਓਨ ਛਤਰ ਸਿਰ ਅਸਮਾਨ ਕਿਆੜਾ ਛਿਕਿਉਣ ਜੋਤ ਸਮਾਣੀ ਜੋਤ ਮਾਹੇ ਆਪ ਆਪੈ ਸੇਤੀ ਮਿਕਿਉਣ ਸਿੱਖਾਂ ਪੁੱਤਰਾਂ ਘੋਖ ਕੈ ਸਭ ਮਤ ਵੇਖੋ ਜੇ ਕਿਉਣ ਜਾਂ ਸੁਦੋਸ ਤਾਂ ਲਹਿਣਾ ਟਿਕਿਉਣ ਫੇਰ ਵਸਾਇਆ ਫਿਰ ਆਣ ਸਤਿਗੁਰ ਖਾਡੂਰਾ ਜਪ ਤਪ ਸੰਜਮ ਨਾਲ ਤੁਦਾ ਹੋਰ ਮੁੱਚ ਗਰੂਰ ਲੱਭ ਵਿਨਾਹੇ ਮਾਨਸਾ ਜਿਉਂ ਪਾਣੀ ਬੂਰਾ ਵਰਿਆ ਦਰਗੈ ਗੁਰੂ ਕੀ ਕੁਦਰਤੀ ਨੂਰ ਜਿਤ ਸੋ ਹੱਥ ਨ ਲੱਭਈ ਤੂੰ ਉਹ ਠਰੂਰ ਨੌ ਨਿਦ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ ਨਿੰਦਾ ਤੇਰੀ ਜੋ ਕਰੇ ਸੋ ਵੰਨੈ ਝੂਰ ਨੇੜੈ ਦਿਸੈ ਮਾਤ ਲੋਕਾ ਤੁਧ ਸੁਜੈ ਦੂਰ ਫੇਰ ਵਸਾਇਆ ਫੇਰੂ ਆਣ ਸਤਿਗੁਰ ਖਾਡੂਰ ਸੋ ਟਿਕਾ ਸੋ ਬਹਿਣਾ ਸੋਈ ਦੀ ਬਾਣ ਪੀਊ ਦਾ ਦੇਜੇ ਵਹਾ ਪੋਤਾ ਪਰਵਾਣ
ਜਿਨ ਬਾਸਕ ਨੇਤਰੈ ਘਤਿਆ ਕਰ ਨੇਹੀ ਤਾਣ, ਜਿਨ ਸਿਮੁੰਦ ਵਰੋਲਿਆ ਕਰ ਮੀਰ ਮਦਾਨ। ਚੌਦਹੈ ਰਤਨ ਨਿਕਾਲਿਆ ਨਾ ਕੀ ਤੋਨ ਚਾ ਨਾਣ, ਘੋੜਾ ਕੀ ਤੋ ਸਹਿਜਦਾ ਜਤ ਕੀਓ ਪਲਾਣ। ਤਨਖ ਚੜਾਇਓ ਸੱਤ ਦਾ ਜਸ ਹੰਦਾ ਬਾਣ, ਕਲ ਵਿੱਚ ਤੂੰ ਆਂਧਾਰ ਸਾ ਚੜਿਆ ਰਹਿ ਭਾਣ। ਸਤੋ ਖੇਤ ਜਮਾਇਓ ਸਤੋ ਸ਼ਾਵਾਣ, ਨਿੱਤ ਰਸੋਈ ਤੇਰੀ ਹੈ ਘਿਓ ਮੈਦਾ ਖਾਣ। ਚਾਰੇ ਕੁੰਡਾਂ ਸੁੱਜੀਓ ਸਾ ਮਨ ਮੈਂ ਸ਼ਬਦ ਪ੍ਰਵਾਣ, ਆਵਾਗੌਣ ਨਿਵਾਰਿਓ ਕਰ ਨਦਰ ਨਿਸ਼ਾਨ। ਆਉ ਤਰਿਆ ਆਉ ਤਾਰ ਲੈ ਸੋ ਪੁਰਖ ਸੁਜਾਣ, ਝੱਖੜ ਵਾਓ ਨਾ ਡੋਲਈ ਪਰਬਤ ਮੇਰਾਣ। ਜਾਣੈ ਬਿਰਥਾ ਜੀ ਕੀ ਜਾਣੀ ਹੂੰ ਜਾਣ, ਕਿਆ ਸਾਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਗੜ ਸੁਜਾਣ। ਦਾਨ ਜੇ ਸਤਿਗੁਰ ਭਾਵਸੀ ਸੋ ਸਤੇ ਦਾਨ, ਨਾਨਕ ਹੰਦਾ ਛਤਰ ਸਿਰ ਉਮਤ ਹੈਰਾਨ। ਸੋ ਟਿਕਾ ਸੋ ਬਹਿਣਾ ਸੋਈ ਦੀ ਬਾਣ, ਪੀਯੂ ਦਾਦੇ ਜੀਵਹਾ ਪੋਤਰਾ ਪਰਵਾਣ। ਧਨ ਧਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰ ਤਾਰਿਆ। ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹੋ ਅਤੋਲ ਤੂੰ ਤੇਰਾ ਅੰਤ ਨ ਪਾਰਾ ਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਦ ਪਾਰ ਉਤਾਰਿਆ, ਲਭ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਦ ਸਪਰ ਵਾਰਿਆ। ਤਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈ ਸਕਾਰਿਆ, ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ। ਗੁਰ ਡਿੱਠਾ ਤਾਂ ਮਨ ਸਾਧਾਰਿਆ, ਚਾਰੇ ਜਾਗੇ ਚੋ ਜੁਗੀ ਪੰਚਾਇਣ ਆਪੇ ਹੁਆ, ਆਪੀ ਨੇ ਆਪ ਸਾਜਿਓਨ ਆਪੇ ਹੀ ਥੰਮ ਖਲੋਆ। ਆਪੇ ਪੱਟੀ ਕਲਮ ਆਪ ਆਪ ਲਿਖਣ ਹਾਰਾ ਹੋਆ, ਸਭ ਮਤ ਆਵਣ ਜਾਵਣੀ ਆਪੇ ਹੀ ਨਵਾਂ ਨਿਰੋਆ। ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੈ ਚੰਦੋਆ, ਉਗਵਣੋ ਤੈ ਆਥਵਣੋ ਚਹੁ ਚੱਕੀ ਕੀ ਅਨਲੋਆ। ਜਿਨੀ ਗੁਰੂ ਨਾ ਸੇਵਿਓ ਮਨ ਮੁੱਖਾਂ ਪਿਆ ਮੋਆ, ਦੂਣੀ ਚਾਉਣੀ ਕਰਾ ਮਾਤ ਸੱਚੇ ਕਾ ਸੱਚਾ ਟੋਆ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਆ, ਰਾਮ ਕਲੀ ਬਾਣੀ ਭਗਤਾਂ ਕੀ। ਕਬੀਰ ਜੀਓ ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਕਾਇਆ ਕਾ ਲਾਲਨ ਲਾਹਨ ਮੇਲੋ ਗੁਰ ਕਾ ਸ਼ਬਦ ਗੁੜ ਕੀ ਨਰੇ। ਤ੍ਰਿਸ਼ਨਾ ਕਾਮ ਕ੍ਰੋਧ ਮਦ ਮਤਸਰ ਕਾਟ ਕਾਟ ਕਸ ਦੀਨ ਰੇ, ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ। ਜਾ ਕੋ ਜਪ ਤਪ ਦਿਓ ਦਲਾਲੀ ਰੇ, ਏਕ ਬੂੰਦ ਪਰ ਤਨ ਮਨ ਦੇਵੋ ਜੋ ਮਤ ਦੇ ਕਲਾਲੀ ਰੇ ਰਹਾਓ। ਪਵਨ ਚਤੁਰ ਦਸ ਪਾਠੀ ਕਿੰਨੀ ਬ੍ਰਹਮ ਅਗਨ ਤਨ ਜਾਰੀ ਰੇ, ਮੁਦਰਾ ਮਦਕ ਸਹਿਜ ਤੁਨ ਲਾਗੀ ਸੁਖ ਮਨ ਪੋਚਨ ਹਾਰੀ ਰੇ। ਤੀਰਥ ਬਰਤ ਨੇਮ ਸੁਚ ਸੰਜਮ ਰਵ ਸਸ ਗਹਿਣੈ ਦਿਓ ਰੇ, ਸੁਰਤ ਪਿਆਲ ਸੁਧਾਰਸ ਅੰਮ੍ਰਿਤ ਇਹੋ ਮਹਾਰਸ ਪਿਓ ਰੇ। ਨਿਜਰ ਧਾਰ ਚੂਐ ਅਤ ਨਿਰਮਲ ਇਹ ਰਸ ਮਨੁਆ ਰਾਤੋ ਰੇ, ਕਹਿ ਕਬੀਰ ਸਗਲੇ ਮਦ ਛੂਛੇ ਇਹੈ ਮਹਾਰਸ ਸਾਚੋ ਰੇ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਪਉ ਪਾਠੀ ਮਨ ਤਾਰਾ ਸੁਖ ਮਨ ਨਾਰੀ ਸਹਿਜ ਸਮਾਨੀ ਪੀਵੈ ਪੀਵਨ ਹਾਰਾ। ਆਉਦੂ ਮੇਰਾ ਮਨ ਮਤਵਾਰਾ ਉਨਮਦ ਚੜਾ ਮਦਨ ਰਸ ਚਾਖਿਆ, ਤਿਰ ਭਵਨ ਪਿਆ ਉਜਿਆਰਾ ਰਹਾਓ। ਦੁਇ ਪਰ ਜੋਰ ਰਸਾਈ ਪਾਠੀ ਪੀਓ ਮਹਾਰਸ ਪਾਰੀ, ਕਾਮ ਕ੍ਰੋਧ ਦੁਇਕੀਏ ਜਲੇਤਾ ਛੂਟ ਗਈ ਸੰਸਾਰੀ। ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ ਸਤਿਗੁਰ ਤੇ ਸੁਧ ਪਾਈ, ਦਾਸ ਕਬੀਰ ਤਾਸ ਮਦ ਮਾਤਾ ਉਚੱਕ ਨ ਕਬਹੂੰ ਜਾਈ। ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ ਰੱਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੂੰ ਹੀ
हम तुए प्रसाद सुखी सद ही रहाओ। तूरे परोसे मगहर बस्यो मेरे तन की तपत बुझाई। पहले दर्शन मगहर पायो फुन काशी बसे आई। जैसा मगहर तैसी काशी हम एकै कर जानी। हम निरतन ज्यों एहो तन पाया मरते फूट गुमानी। करै गुमान चुबै तिसूला को काडन को नाही। अजय सो चोब को बिलल बिल्लाते नरके कोर पचाही। कवन नरक क्या सुर्ग बिचारा संतन दो उरादे। हम काहू की कान न कटते अपने गुर प्रसादे। अब तो जाए चढ़े सिंहासन मिले है सारंग पानी। राम कबीरा एक पए हैं कोई न सके पछानी। संता मानो दूता डानो एह कुटवारी मेरी। दिवस रैन तेरे पाओ पलोसो केस चवर कर फेरी। हम कूकर तेरे दरबार पौंकै आगै बदन पसार रहाओ। पूरब जन्म हम तुमरे सेवक अब तो मिटया ना जाई। तेरे दुआरे तुन सहज की माथै मेरे दगाई। दागे होहे सोरन मैं जूजै बिन दागे पग जाई। साधु होए सो भगत पछाने हर ले खजाने पाई। कोठरे मैं कोठरी परम कोठी बिचार। गुरदीनी बस्त कबीर को लेवो बस्त समार। कबीर दी संसार को लीनी जिस मस्तक पाग। अमृत रस जिन पाया थिरता का सोहाग। जे मुख बेद गायत्री निकसै सो क्यों ब्रह्मन बिसर करै। जाकै पाए जगत सब लागै सो क्यों पंडित हर ना कहै। काहे मेरे बामन हर ना कहें राम न बोले पांडे दोजक परें रहाओ। आपन ऊच नीच कर भोजन हठे कर्म कर उदर परै। चौदस अमावस रच रच मांगै कर दीपक लै कूप परै। तू ब्रह्मन मैं कासीक जुल्हा मुहे तोहे बराबरी कैसे कै बने। हमरे राम नाम कह उबरे बेद परोसे पांडे डूब मरें। तरवर एक अनंत डार साखा पहुप पतर रस परिया। एह अमृत की बाड़ी है रे तिन हर पूरे करिया। जानी जानी रे राजा राम की कहानी। अंतर ज्योत राम परगासा गुरमुख बिरले जानी रहाओ। पवर एक पह परस बीदा बारह ले उतरिया। सोरह मदे पवन चकोरिया आकाशे फर फरिया। सहज सुन एक बिरवा उपजिया तरती जल हर सोखिया। कह कबीर हों तां का सेवक जिन्हें बिरवा देखिया। मुंदरा मोन दया कर चोली पत्र का करो विचार रे। खिंता एहो तन सियो अपना नाम करूं आधार रे। ऐसा जोग कमावो जोगी जप तप संजम गुरमुख भोगी रहाओ। बुद्ध विभूत चढ़ावो अपनी सिंगी सुरत मिलाई। कर बैराग फिरो तन नगरी मन की किंगुरी बजाई। पंच तत् लै हिरदय राखो रह निरालम ताड़ी। कहत कबीर सुनो रे संतो धर्म दया कर बाड़ी। कवन काज सिरजे जग पीतर जन्म कवन फल पाया। पवनिद तरन तारन चिंता माना इक निमख न एह मन लाया। गोविंद हम ऐसे अपराधी जिन प्रभ जियो पिंड था दिया। तिसकी पाओ भगत नहीं सादी रहाओ। पर तन पर तन परती निंदा पर अपवाद न छूटै। आवागमन होत है फुन फुन एव प्रसंग न टूटै। जे कर कथा होत हर संतन इक निमख न कीनो मैं फेरा। लंपट चोर दूत मतवारे तिन संग सदा बसेरा।
काम क्रोध माया मद मत्सर ए संपै मोह माही। दया तरम अर गुर की सेवा ए सुपनंतर नाही। दीन दयाल कृपाल दमोदर भगत बछल पैहारी। कहत कबीर पीर जन राखो हर सेवा करो तुम्हारी। जे सिमरन होए मुक्त द्वार जाहि बैकुंठ नहीं संसार। निरपो कै कर बजावै तूर अनहद बजै सदा परपूर। ऐसा सिमरन कर मन माहे बिन सिमरन मुक्त कत नाहे। रहाओ जे सिमरन नाही ननकार मुक्त करै उतरै बोपार। नमस्कार कर हिरदै माहे फिर तेरा आवन नाहे। जे सिमरन करै तू केला दीपक बांध तरयो बिन तेला। सो दीपक अमरक संसार काम क्रोध बिक काडी ले मार। जे सिमरन तेरी गत होए सो सिमरन रख कंठ परोए। सो सिमरन कर नहीं राख उतार गुर प्रसादी उतरें पार। जे सिमरन नाही तोह कान मंदर सोवें पटंबर तान। सेज सुखाली बिकसै जियो सो सिमरन तू अंदिन पियो। जे सिमरन तेरी जाए बलाए जे सिमरन तुझ पोहै न माए। सिमर सिमर हर हर मन गाइयै एह सिमरन सतगुर ते पाइयै। सदा सदा सिमर दिन रात उठत बैठत सास गिरास। जाग सोए सिमरन रस भोग हर सिमरन पाइय संजोग। जह सिमरन नाही तुझ पार सो सिमरन राम नाम आधार। कह कबीर जाका नहीं अंता तिसके आगे तंत नमंत। राम कली कर दूजा बाणी कबीर जी की। एक ओ अंकार सतगुर प्रसाद बंदच बंधन पाया मुक्तै गुर अनल बुझाया। जब नख सिख एहो मन चीना तब अंतर मज्जन कीना। पवन पत उन मन रहन खरा नहीं मृत न जन्म जरा रहाओ। उल्टी ले सख्त सहारंग पैसी ले गगन मजारंग। बेदिया ले चक्र पोयंगा पेटिया ले राय निसंगा। चूकिया ले मोह मयासा ससकीनो सूर गिरासा। जब कुंभक भरपुर लीना तेह बाजे अनहद बीणा। बकतै बक शब्द सुनाया सुनतै सुन मन बसाया। कर करता उतरस पारंग कह कबीरा सारंग। चंद सूरज दुए जोत स्वरूप ज्योति अंतर ब्रह्म अनूपा। कर रे ज्ञानी ब्रह्म विचार ज्योति अंतर तरिया पसार। रहाओ हीरा देख हीरे करूँ आदेश कह कबीर निरंजन अलेख। दुनिया हुशियार बेदार जागत मुसीयत हौरे पाई। निगम हुशियार पहरुआ देखत जम ले जाई। रहाओ नींब पयो आंब आंब पयो नींबा केला पाका चार। नालियेर फल से बरपाका मूर्ख मुगद गवार। हर पयो खांड रेत में बिखरियो हस्ती चुनियो न जाई। कह कमीर कुल जात पांत तज चीटी होए चुन खाई। बाणी नाम देओ जियो की राम कली कर पहला एक ओ अंकार सतगुर प्रसाद। आ नीले कागद काटी ले गुडी आकाश मदे परमियले। पंच जनास्यों बात बतौआ चीत सो डोरी राखियले। मन राम नामा बेदियले जैसे कनक कला चित मांडियले। रहाओ आ नीले कुंभ पराई ले उदक राजकुआर पुरंदरिये। हस्त विनोद विचार करती है
चीत सुगागर राखियले मंदर एक दुआर दस जाके गऊ चरावन छाडियले। पांच कोस पर गऊ चरावत चीत सो बछरा राखियले। कहत नाम देओ सुनो तिलोचन बालक पालन पौडियले। अंतर बाहर काज विरुदी चीत सो बारिक राखियले। वेद पुराण शास्त्र अनंता गीत कबित न गावोगो। अखंड मंडल निरंकार में अनहद बेन बजावोगो। बैरागी रामे गावोगो शब्द अतीत अनाहद राता आकुल कह कर जाओगो। रहाओ इड़ा पिंगला और सुखमना पौने बंद रहाओगो। चंद सूरज दुए समकर राखो ब्रह्म ज्योत मिल जाओगो। तीर्थ देख न जल में पैसो जी अजंत न सतावोगो। 68 तीर्थ गुरु दिखाए घट ही पीतर नाओगो। पंच सहाई जन की सोबा पलो पलो ना कहावोगो। नामा कह चित हर स्यों राता सुन समाद समाओगो। माए न होती बाप न होता कर्म न होती काया। हम नहीं होते तुम नहीं होते कवन कहाँ ते आया। राम कोई न कि सही केरा जैसे तरवर पंख बसेरा। रहाओ चंद न होता सूर न होता पानी पवन मिलाया। शास्त्र न होता वेद न होता कर्म कहाँ ते आया। खेचर पूचर तुलसी माला गुर प्रसादी पाया। नामा परण में परम तत् है सतगुर होए लखाया। राम कली कर दूजा बानारसी तप करै उल्ट तीरथ मरै। अगन दह काया कल्प कीजै असुमेद जग कीजै। सोना गर्भ दान दीजै राम नाम सर तऊ न पूजै। छोड़ छोड़ रे पाखंडी मन कपट न कीजै। हर का नाम नित नितै लीजै। रहाओ गंगा जो गोदावर जाइए कुंभ जो केदार नाइए। गोमती सहस गऊ दान कीजै। कोट जो तीर्थ करै तन जो ही वाले गारै। राम नाम सर तऊ न पूजै। अस दान गज दान सहजा नारी पूम दान ऐसो दान नित नितै कीजै। आत्म जो निर्माइल कीजै आप बराबर कंचन दीजै। राम नाम सर तऊ न पूजै मनह न कीजै रोस जमै न दीजै दोष। निर्मल निर्वाण पद चीन लीजै। जसरथ राय नंद राजा मेरा राम चंद परणवै नामा तातरस अमृत पीजै। राम कली बाणी रवदास जी की एक ओ अंकार सतगुर प्रसाद। पढ़िए गुनिए नाम सब सुनिए अनपो पाव न दरसै। लोहा कंचन हिरन होए कैसे जो पार सह न परसै। देव संसै गांठ न छूटै काम क्रोध माया मद मत्सर इन पंचों मिल लूटे। रहाओ हम बड कब कुलीन हम पंडित हम जोगी सन्यासी। ज्ञानी गुनी सूर हम दाते एह बुद्ध कबे ननासी। कहु रवदास सबे नहीं समझस भूल परी जैसे बौरे। मोहे आधार नाम नारायण जीवन प्राण तन मोरे। राम कली बाणी बेणी जियो की एक ओ अंकार सतगुर प्रसाद। इड़ा पिंगला और सुखमना तीन बसै कठाई। बेणी संगम तह पिराग मन मजन करे तिथाई। संतो तहां निरंजन राम है गुरगम चीने बिरला कोए। तहां निरंजन रमैया होए। रहाओ देव स्थाने क्या निशानी तह बाजे शब्द अनाहद बाणी।
तह चंद ना सूरज पौन ना पानी साखी जागी गुरमुख जानी उपजै ज्ञान दुरमत चीजै अमृत रस गगन अंतर पीजै इस कला जो जानै पेओ पेटै तास परम गुर देओ दसम द्वारा खसम अपारा परम पुरख की काटी ऊपर हाट हाट पर आला आले पीतर थाती जागत रह सो कबू न सोवै तीन तिलोक समाध पलोवै बीज मंत्र लै हृदय रह मनुआ उल्ट सुन मैं गह जागत रह नालिया पाखै पांचों इंद्री बस कर राखै गुर की साखी राखै चीत मन तन अर्पै कृष्ण परीत कर पलव साखा बीचारे अपना जन्म ना जुए हारे असुर नदी का बंदै मूल पच्छम फेर चढ़ावै सूर अजर जरै सो निजर चरै जगन्नाथ स्यों गोष्ठ करै चौमुख दीवा जोत द्वार पलु अनत मूल बिचकार सर्ब कला ले आपे रह मन मानक रत्ना मैं गुहै मस्तक पदम दुआलै मणि माहि निरंजन त्रिपवन तनी पंच शब्द निर्माइल बाजे टुलके चवर संख कन गाजे दल मल दैतों गुरमुख ज्ञान बेणी जाचै तेरा नाम राग नट नारायण महला चौथा एक ओ अंकार सतनाम करता पुरख निरपो निरवैर अकाल मूरत अजूनी सैभं गुर प्रसाद मेरे मन जप एनिस नाम हरे कोट कोट दोख बोकिने सब पर हर पास तरे रहाओ हर हर नाम जपै आराधै सेवक पाए खरे किलबिख दोख गए सब निकर ज्यों पानी मैल हरे खिन खिन नर नारायण गावै मुख बोलै नर नर हरे पंच दोख असाध नगर मैं एक खिन पल दूर करे वडपागी हर नाम त्यावै हर के भगत हरे तिनकी संगत देह प्रभ जाचो मैं मूड मुगद निस्तरे कृपा कृपा तार जग जीवन रख ले वो शरण परे नानक जन तुमरी शरणाई हर राखो लाज हरे नट महला चौथा राम जप जन रामे नाम रले राम नाम जप्यो गुरबचनी हर तारी हर कृपले रहाओ हर हर अगम अगोचर सुआमी जन जप मिल सलल सलले हर के संत मिल राम रस पाया हम जन कै बल बलले पुरखोत्तम हर नाम जन गायो सब दालद दुख दलले विच देही दोख असाद पंच तातु हर किए किन परले हर के संत मन प्रीत लगाई ज्यों देखै सस कमले उनमें कन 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 हर गरजै मन बिगसै मोर मुरले हमरै स्वामी लोच हम लाई हम जीवें देख हर मिले जन नानक हर अमल हर लाए हर मेलो आनंद पले नट महला चौथा मेरे मन जप हर हर नाम सखे गुर प्रसादी हर नाम ते आयो हम सतगुर चरण पखे रहाओ उत्तम जगन्नाथ जगदीशर हम पापी शरण रखे तुम वड पुरख दीन दुख पंजन हर दियो नाम मुखे हर गुण ऊच नीच हम गाए गुर सतगुर संग सखे ज्यों चंदन संग बसै निम बिरखा गुण चंदन के बसके हमरे अवगन बिखया बिखै के बहु बार बार निमखे
अवगनियारे पाथर पारे हर तारे संग जनखे जिनको तुम हर राखो स्वामी सब तिनके पाप क्रिखे जन नानक के दयाल प्रभ स्वामी तुम दुष्ट तारे हरण खे।